हाँ जी, मैं हाँ दलेल भमरा, यशोदा तुहाडा दोस्त, यशोदा होस्ट। अज फिर तुहाडी सेवा विच सुनहरी यादों का प्रोग्राम लैके हाजिर होया हाँ। पहला तो मेरे वालों सारे कांशी टीवी देखने वालों नूं वाहिगुरू जी का खालसा, वाहिगुरू जी की फतेह, सत श्री अकाल, जय गुरुदेव, सलाम अदाब जाम्बो एंड वेरी वेरी गुड इवनिंग टू यू ऑल। ते मैं उम्मीद रखता हाँ कि जिथे जिथे भी तुसीं साडा प्रोग्राम सुनहरी यादा देख रहे हो, सुन रहे हो, सारे खुश ते तंदुरुस्त हो। ते जिस तरह कि तुहानूं पता है कि इस शो दे विच तुहाडियां कॉल्स लईयां जांदियां हन, तुहाडे नाल गलबात कीती जांदी है, कुछ तुसीं अपनियां सुनहरी यादां सुणाउंदे हो ते कुछ मेरियां सुणदे हो। तां चलो हुण जिस तरह कि तुहानूं पता ही है कि अज 12 तरीक हो चुकी है ते इस तो बाद विच एक प्रोग्राम अपना होर होना है 19 तरीक का, जो कि अगले मंगलवार होगा। तो उस तो बाद विच जिहड़ा 25 तरीक नूं सोमवार होगा, उस दिन क्रिसमस है। तो फिर आपां अपना शो ट्यूजडे नूं करांगे 26 तरीक नूं। तो मैं कुछ सोच रहा सीगा, तुसीं भी देखो कि जदों आपां पहले इत्थे आए सी तां उदों इत्थे दा की माहौल हुंदा सीगा क्रिसमस दे दिनां विच। अज कल तां कोई ना रौनक ना शौनक ना कितें डेकोरेशन लगी हुई है, नहीं तो दिसंबर का महीना, नवंबर का चढ़िया तो मिडल ऑफ नवंबर सारे शॉपिंग सेंटर दे विच भी क्रिसमस के सोंग्स कैरल्स पड़ हुंदियां हुंदियां सी, गा हुंदे हुंदे सीगे। हर एक स्ट्रीट दे विच जिथों मर्जी चल जाओ, हज़ारों की तादाद दे विच लाइटां विंडोज़ दे विच हर घर विच जगदियां हुंदियां सन। ते टाइम इन्ना बदल चुका है कि वो लाइटां अज कल कितें भी नहीं दिसदियां। किसी तुसीं एक स्ट्रीट विच ही लंघ जाओ, किसी टावे टावे घर दे विच लाइटां लगियां होईयां हुंदियां हन। ते इहदा वी कोई कारण हो सकदा है, हो सकदा है महंगाई। और फिर तुसीं मेरे ख्याल नोटिस कीता होणा कि अज कल लोकां ने क्रिसमस दे कार्ड्स पाउणे ही बंद कर दित्ते हन, क्योंकि कार्ड दी कीमत घट हुंदी सी हुंदी आ, ते उत्ते जिहड़ा पोस्टेज लग जांदा उहो काफ़ी लग जांदा, इह वी रिवाज हटदा जांदा। और हुण जिहड़ियां वी कोई क्रिसमस दियां विशिज़ हुंदियां हन, न्यू ईयर दियां विशिज़ हुंदियां हन, कोई भी हन, वह सारे आप अपने वट्सएप ते जां मोबाइल फोन ते टैक्स करके कर दिंदे हन। ते मैं सोच रहा सीगा कि जिस तरह कि आपां हुण लाइटां दा जिक्र कीता, इसे नाल नाल इन्हां दिनां दे विच अग्गे थोड़ी बहुती स्नो वी पई हुई हुंदी सीगी, तां कि वाइट क्रिसमस हो जांदी सी, ठंड वी काफ़ी हो जांदी सी। ते मेरा ख्याल है कि तुहानूं सारिआं नूं चेता है कि भावें आपां टर्की वगैरह नहीं बणाउंदे सी उन्हां दिनां दे विच, पर फिर भी क्रिसमस डिनर जिहड़ी वी कोई कोई वैजीटेरियन सीगा ते उह आपणा वैजीटेरियन डिनर बणा लैंदा सीगा, ते जे नॉन वैज आ ते उह दूसरा नॉन वैज बणा लैंदे सीगे, टर्की टुरकी भी बणा लैंदे सीगे, कुक कर लैंदे, रोस्ट कर लैंदे सीगे। ते उस नाल नाल फिर क्रिसमस पुडिंग भी हुंदी सी, शायद तुहानूं चेता होवे। ते सारे नालों वड्डी गल इह, ते क्वीन दी स्पीच दा जिहड़े आफ्टरनून हुंदा सीगा उहदा सारे इंतजार करदे हुंदे सीगे। तां हुण समां बदल चुका है, ते हुण क्वीन दी थां किंग दी स्पीच सुणन दा टाइम आ गया, ते उहदे वी सारिआं ने दे लुक फॉरवर्ड टू लिसनिंग टू दैट स्पीच। ते बाकी होर कई गल्लां हो जांदियां। ते हुण मम्मी होणां नूं गुजारिश है कि लाइनां खोल देण, ते साडे स्टूडियो दा नंबर 03-00-770-2246 है। तुसीं वी अपनी कोई सुनहरी याद, चाहे क्रिसमस दे नाल लिंकड होवे, चाहे अपने देश नाल लिंक होवे, कोई होर होवे, तां उह जरूर तुसीं सुणा सकदे हो। ते इक कॉलर साडे नाल जुड़ चुके हन, वेलकम है जी तुहाडा, तुसीं कौन बोल रहे हो और कित्थों बोल रहे हो? हाँ जी, हाँ जी, वेलकम जी हाँ, तुहाडा, हेलो, यो लाइव, तुसीं लाइव हो। हाँ जी बोलो जी। हेलो, मैंने सुनता नहीं। हाँ हाँ जी, जी तुसीं मेरा ख्याल है कि अपने उधर टेलीविजन की आवाज़ तो नहीं घट ज़्यादा की? हाँ देखो, तुसीं सानू टेलीफोन ते गल ओके करो। ओके पाजी, मैंने सुन पिया हूँ। हाँ टेलीफोन ते गल करो, टेलीविजन वाल ना देखो। ओके ऑलराइट, हाँ जी दसो जी, वेलकम है जी तुहाडा।
नमो बुद्धा जय भीम जय गुरदेव जय भारत जय भारत पहले तो वीर तेन बहुत बहुत मैं प्रणाम कर दी टेलीविजन कर दी अज तेना पहली बारी बोलन लगी जिदन का तू शुरू किया कोई नहीं जी तो बड़ी खुशी की गल है हर हफ्ते आया करो दूसरी गल जेडे गल की मेनु भी रोज आ जो मेरी बड़ी गुड्डी हुई थी 1962 दे विच ओ जी बेचारी 1.5 पाउंड दी अच्छा जी ओ अक्टूबर दे 26 नु जन्म लिया ते क्रिसमस ईव नु घर आई हां ठीक है जी हां जी हां मैं तुहानू दस रही हां भाजी ओ जदो मेरी बेबी दे बेबी हुई थी हां जी स्नो पिया सगा 5-5 ते मैं तुर के जांदी थी हॉस्पिटल दूध लेके ते तुर के आंदी कोई डिप नहीं ते मेनू प्लीज कर दे हां जी हां जी ठीक है जी दूसरी गल है जिन्होंने अपने बच्चे कोले दिया फेरा ना पाले मंगे ब्याए सारा कुछ किया पर भाजी मैं अजे ना तो बोली झूठ ना ना की हेरा फेरी पर मेरा भाजी बहुत खुश होया मेरे घर आले ने जह दे के इंडिया च मार दिता मेरे न्याणे नु भी बहुत ओनू 35 ईयर हो गए मैंने दस मैं की करा ए मैंने फिर भी नहीं जीन दिते बीबी इदा ही हाँ तुम अपना हौसला रखो तुम बड़े ब्रेव हो जिहड़ा कि हाँ जी तो आपां नूं कोई होर चारा भी है नहीं भैन जी तो जिंदगी बतीत करनी आ फिर जिदा भी हैगा चाहे रो के कर लो चाहे हस के कर लो तो अपने बच्चों ने भी देखना सारा परिवार भी देखना तो इदा हुंदी आ तो चलो जो मिसअप हुंदी आ जां जो भी किसी ने किया तो वह अपने नाल तां ਆਪਾਂ ਉਹਦਾ ਕੁਛ ਨਹੀਂ ਕਰ ਸਕਦੇ ਹੁਣ ਠੀਕ ਆ ਨਾ ਜੀ ਹੈਲੋ ਹਾਂਜੀ ਮੇਰਾ ਖਿਆਲ ਕਾਲ ਡਰੋਪ ਹੋ ਚੁੱਕੀ ਹੈ ਬੀਬੀ ਜੀ ਬੜੇ ਦੁਖੀ ਸਨ ਅਤੇ ਚਲੋ ਇਹ ਟਾਈਮ ਉਹਨਾਂ ਨੂੰ ਦੱਸਿਆ ਕਿ 1958 ਦੇ ਵਿੱਚ ਆਏ ਹੋਏ ਸਨ ਅਤੇ ਇਹਨਾਂ ਨੇ ਆਪਣੇ 62 ਦੇ ਵਿੱਚ ਇਹਨਾਂ ਦੇ ਬੇਬੀ ਪੈਦਾ ਹੋਏ ਅਤੇ ਇਹ 5-5 ਇੰਚ ਸਨੋ ਦੇ ਵਿੱਚ ਉਹਨੂੰ ਹੋਸਪਿਟਲ ਦੇਖਣ ਜਾਂਦੇ ਹੁੰਦੇ ਸਨ ਅਤੇ ਉਹ ਕ੍ਰਿਸਮਸ ਈਵ 'ਤੇ ਘਰ ਆਏ ਸੀਗੇ ਤਾਂ ਚਲੋ ਉਮੀਦ ਕਰਦੇ ਹਾਂ ਕਿ ਉਹ ਬੱਚੀ ਜੋ 1962 ਦੇ ਵਿੱਚ ਪੈਦਾ ਹੋਈ ਸੀ ਉਹ ਵੀ ਤੰਦਰੁਸਤ ਹੈ ਅਤੇ ਹੁਣ ਤਾਂ ਵਿਆਹੀ ਵਰੀ ਹੋਣੀ ਹੈ ਆਪਣੇ ਘਰ ਹੋਣੀ ਹੈ ਆਪਣੇ ਬੱਚਿਆਂ ਵਾਲੀ ਹੋਣੀ ਹੈ ਅਤੇ ਇਹ ਜੋ ਟਾਈਮ ਹੁੰਦਾ ਨਾ ਇਹ ਸੁਨਹਿਰੀ ਯਾਦਾਂ ਕਹਿ ਲਓ ਕਿਸੇ ਵੇਲੇ ਕੋਈ ਥੋੜ੍ਹਾ ਬਹੁਤਾ ਇੱਦਾਂ ਅੱਗੇ ਪਿੱਛੇ ਵੀ ਹੋ ਜਾਂਦਾ ਮਿਸਐਪ ਵੀ ਹੁੰਦੇ ਆ ਸੁਨਹਿਰੀ ਜੇ ਯਾਦਾਂ ਇਹ ਜਿਹੜੀ ਸੁਨਹਿਰੀ ਹੈ ਨਾ ਕਈ ਸੁਨਹਿਰੀ ਕਹਿ ਲਓ ਖੁਸ਼ੀ ਦੀਆਂ ਵੀ ਹੁੰਦੀਆਂ ਕਈ ਗਮ ਦੀਆਂ ਵੀ ਹੁੰਦੀਆਂ ਤਾਂ ਚਲੋ ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਆ ਵੈਲਕਮ ਹੈ ਜੀ ਤੁਹਾਡਾ ਹਾਂਜੀ ਭਮਰਾ ਸਾਹਿਬ ਤੁਹਾਨੂੰ ਤੁਹਾਡੇ ਸਟਾਫ ਨੂੰ ਖਾਸ ਕਰਕੇ ਮੋਮੀ ਸਾਹਿਬ ਨੂੰ ਅਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਪੀਟਰਵਰਾ ਤੋਂ ਗੁਰਦੇਵ ਸਿੰਘ ਭੋਗਰ ਵੱਲੋਂ ਅਦਾਬ ਨਮਸਕਾਰ ਸਤਿ ਸ਼੍ਰੀ ਅਕਾਲ ਜੈ ਗੁਰਦੇਵ ਅਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਹਾਂਜੀ ਹੋਰ ਵੀਰ ਜੀ ਸੁਣਾਓ ਕੀ ਹਾਲ ਚਾਲ ਹੈ ਤੁਹਾਡਾ ਹਾਂਜੀ ਤੁਸੀਂ ਸੁਣਾਓ ਕੀ ਹਾਲ ਚਾਲ ਹੈ ਤੁਹਾਡਾ ਹਾਂ ਹੁਣ ਠੀਕ ਠੀਕ ਚੜ੍ਹਦੀ ਕਲਾ ਦੇਖੋ ਤੁਹਾਡਾ ਪ੍ਰੋਗਰਾਮ ਦੀ ਉਡੀਕ ਕਰਦੇ ਸੀ ਤੁਹਾਡਾ ਪ੍ਰੋਗਰਾਮ ਆ ਗਿਆ ਹਾਂਜੀ ਥੈਂਕ ਯੂ ਆਪਾਂ ਹੁਣ ਹਾਜ਼ਰੀ ਭਰ ਲੈਣੀ ਆ ਤੁਹਾਡੇ ਪ੍ਰੋਗਰਾਮ 'ਚ ਹਾਂਜੀ ਅਤੇ ਬਾਕੀ ਭਮਰਾ ਸਾਹਿਬ ਜਿਹੜੇ ਪਹਿਲੇ ਕਾਲਰ ਆਏ ਸੀ ਨੇ ਬੀਬੀ ਜੀ ਹਾਂਜੀ ਅਤੇ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਵਾਸਤੇ ਮੈਂ ਇੱਕ ਦੋ ਲਾਈਨਾਂ ਬੋਲਣੀਆਂ ਚਾਹੁੰਦਾ ਗੁਰਬਾਣੀ ਵਿੱਚੋਂ ਜੀ ਜੀ ਜ਼ਰੂਰ ਦੇਖੋ ਇਹ ਸਾਰਿਆਂ ਸਾਰੀ ਮਨੁੱਖਤਾ 'ਤੇ ਢੁੱਕਦੀ ਇਹ ਗੱਲ ਜਿਹੜੀ ਹੈ ਨਾ ਹਾਂਜੀ ਗੁਰੂ ਨਾਨਕ ਪਾਤਸ਼ਾਹ ਨੂੰ ਜਗਤ ਗੁਰੂ ਇਸੇ ਕਰਕੇ ਕਹਿੰਦੇ ਨੇ ਜੀ ਜੀ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਆਦੇਸ਼ ਸੀ ਸੰਦੇਸ਼ ਸੀ ਉਪਦੇਸ਼ ਸੀ ਉਹ ਸਾਰੀ ਮਨੁੱਖਤਾ ਵਾਸਤੇ ਸਾਰੀ ਮਨੁੱਖਤਾ ਵਾਸਤੇ ਜੀ ਬਿਲਕੁਲ ਠੀਕ ਜੀ ਜੀ ਅਤੇ ਉਹ ਇੱਦਾਂ ਭੈਣ ਜੀ ਕੋਈ ਨਹੀਂ ਘਬਰਾਉਣ ਦੀ ਲੋੜ ਨਹੀਂ ਕਿਉਂਕਿ ਮਹਾਰਾਜ ਕਹਿੰਦੇ ਨੇ ਬਾਣੀ ਵੀ ਦੁੱਖ ਸੁੱਖ 2000 ਕੱਪੜੇ ਪਹਿਰੇ ਜਾਏ ਮਨੁੱਖ ਜੀ ਜੀ ਦੁੱਖ ਸੁੱਖ 2000 ਕੱਪੜੇ ਪਹਿਰੇ ਜਾਏ ਮਨੁੱਖ ਜਿੱਥੇ ਬੋਲਣ ਹਾਰੀਏ ਤਿੱਥੇ ਚੰਗੀ ਚੁੱਪ ਗੁਰੂ ਮਹਾਰਾਜ ਕਹਿੰਦੇ ਜਿਹੜੇ ਦੁੱਖ ਸੁੱਖ ਨੇ ਨਾ ਇਹ ਕੱਪੜੇ ਜ਼ਿੰਦਗੀ ਦੇ ਵਿੱਚ ਕੱਪੜਿਆਂ ਵਾਂਗੂ ਆਉਂਦੇ ਨੇ ਅੱਜ ਦੁੱਖ ਤੇ ਕੱਲ੍ਹ ਨੂੰ ਸੁੱਖ ਜਿੱਦਾਂ ਅੱਜ ਕੱਪੜੇ ਪਾਏ ਉਹ ਕੱਲ੍ਹ ਨੂੰ ਹੋਰ ਪਾ ਲੈ ਪਰਸੋਂ ਨੂੰ ਹੋਰ ਪਾ ਲੈ ਕਦੇ ਦੁੱਖ ਕਦੇ ਸੁੱਖ ਕਦੇ ਦੁੱਖ ਕਦੇ ਸੁੱਖ ਦੁੱਖ ਸੁੱਖ 2000 ਕੱਪੜੇ ਪਹਿਰੇ ਜਾਏ ਮਨੁੱਖ ਜਿੱਥੇ ਬੋਲਣ ਹਾਰੀਏ ਤਿੱਥੇ ਚੰਗੀ ਚੁੱਪ ਉੱਥੇ ਉਹਦਾ ਸ਼ੁਕਰਾਨਾ ਹੀ ਕਰਦੇ ਹੋ ਭੈਣ ਜੀ ਤੇ ਸੱਚੇ ਪਾਤਸ਼ਾਹ ਜੋ ਤੂੰ ਕਰਦਾ ਉਹ ਠੀਕ ਹੀ ਆ
सानू नहीं पता असि भी थोड़े ही ओद ही पता नहीं कदों उन्हें लै जाना है ना जी। हाँ जी बिल्कुल जी सही गल दो लाइन भैन जी वास्ते सी अपने पमरा साहब। हाँ जी ते बाकी मैं हुण सुनहरी याद दसन लगा मैं 1964 दी। ठीक है जी 1964 दी आ 1962 च मैं आया सी 1964 दी गल वा। हाँ जी ते मैं भी अफरीका तो आया सी मैं तुहानू पता ही है उत्थों इत्थे पढ़ने आए सी सारे आपां। हाँ जी बिल्कुल जी मेरी एज दे भी 21 साल दी मेरी उम्र सीगी ते उस वेले मैनूं कोई पीण पूण दा शौक ते है नहीं सीगा। अच्छा जी इत्थे जिथे मैं रहना पीटरवर दे विच उत्थे 7-8 बंदे सीगे। हाँ जी ओह सारा दिन काम करके शाम नूं फिर पब च उन्हें जरूर जाना। ठीक है जी पर मेरा शौक ते है नहीं सी पीण दा। हाँ जी मैं नाल जरूर चले जांदा सी कि उत्थे होर उस वेले हालात इस तरह दे बंदा कल्ला करे भी की बिल्कुल जी। मैं लाइब्रेरी बहुत जांदा सी। हाँ जी ठीक है जी ते मैं शाम नूं जाना पर उत्थे जाके भी मैं इक अद्धा उन्हां दे नाल पॉइंट लै लेना उदा। हाँ जी ते खेलने असी डोमिनोज खेलना जां डार्ट्स खेलदा सी मैं। ਠੀਕ ਹੈ ਜੀ ਖੇਡਣ ਦਾ ਸ਼ੌਕ ਸੀਗਾ ਸਕੂਲ ਚ ਲਾਈਫ ਚ ਵੀ ਇੱਥੇ ਵੀ ਇਹ ਕੁਝ ਕਰਦਾ ਰਿਹਾ। ਹਾਂਜੀ ਵਰਕਿੰਗ ਵੀ ਮੈਂ ਖੇਡਦਾ ਰਿਹਾ ਕਲੱਬ ਦੇ ਵਿੱਚ। ਹਾਂਜੀ ਤੇ ਇੱਕ ਦਿਨ ਦੀ ਗੱਲ ਕਰਨ ਲੱਗਾ ਜਿਹੜੀ ਅਸਲੀ ਸੁਨਹਿਰੀ ਯਾਦ ਵਾ ਹਾਂਜੀ ਉਹ ਇੱਕ ਦਿਨ ਸ਼ਾਮ ਨੂੰ ਅਸੀਂ ਜਾਣਾ ਸੀ ਅਸੀਂ 7-8 ਬੰਦੇ ਥੋੜੇ ਹੀ ਸੀਗੇ ਨਾ ਇਕੱਠੇ ਹੋ ਕੇ ਜਾਂਦੇ ਸੀ ਜਿੱਦਾਂ ਬਰਾਤੇ ਜਾਣਾ ਹੁੰਦਾ ਇੱਕ ਦੂਜੇ ਨੇ ਉਹ ਕੇ ਨਾ ਇਕੱਠੇ ਜਾਣਾ। ਹਾਂਜੀ ਉਹਨਾਂ ਵਿੱਚੋਂ ਮੈਂ ਨਾਂ ਨਹੀਂ ਲੈਣਾ ਇਹ ਤਾਂ ਚੰਗੀ ਗੱਲ ਨਹੀਂ ਹੈ। ਨਹੀਂ ਠੀਕ ਆ ਜੀ ਇੱਕ ਕਹਿੰਦਾ ਤੁਸੀਂ ਚਲੋ ਕਹਿੰਦਾ ਮੈਂ ਆਇਆ। ਹਾਂਜੀ ਤੇ ਮੈਂ ਆਇਆ ਕਹਿੰਦਾ ਮੈਂ ਡਾਕਟਰ ਨੂੰ ਪਤਾ ਨੀ ਟੈਲੀਫੋਨ ਕਰ ਰਿਹਾ ਪਤਾ ਨੀ ਕਿਹੜੀ ਗੱਲ ਉਹਨੇ ਕਹੀ ਮੇਰੇ ਜ਼ਹਿਨ ਚੋਂ ਨਿਕਲ ਗਈ ਉਹ। ਅੱਛਾ ਜੀ ਅਸੀਂ ਸਾਰੇ ਤੁਰ ਪਏ ਤੇ ਉਹਨੂੰ ਪਤਾ ਸੀ ਕਿ ਜਿੱਥੇ ਅਸੀਂ ਜਾਣਾ ਹੀ ਆ ਤੇ ਕਹਿੰਦਾ ਤੁਸੀਂ ਚਲੋ ਮੈਂ ਆਇਆ ਮਗਰੇ। ਹਾਂਜੀ ਮਗਰੇ ਸੱਚੀ ਆ ਗਿਆ 20-25 ਮਿੰਟ ਦੇ ਬਾਅਦ। ਠੀਕ ਹੈ ਜੀ ਉਹ ਆਇਆ ਪਤਾ ਕਿਸ ਤਰ੍ਹਾਂ। ਹਾਂਜੀ ਉਹ ਆਪਣੇ ਵਾਈਫ ਦਾ ਆਪਣੇ ਘਰਵਾਲੀ ਦਾ ਜਨਾਨੇ ਸਲਵਾਰ ਕਮੀਜ਼ ਪਾ ਕੇ ਤੇ ਚੁੰਨੀ ਲੈ ਕੇ ਆਇਆ। ਅੱਛਾ ਜੀ ਠੀਕ ਹੈ ਸਲਵਾਰ ਚ ਜਨਾਨੀ ਵਾਲੇ ਕੱਪੜੇ ਪਾ ਕੇ ਆਪਣੇ ਵਾਈਫ ਦੇ ਆਇਆ ਆਉਂਦਾ ਇੰਨਾ ਨੱਚਿਆ ਜਿਹਦਾ ਰਹੇ ਰੱਬ ਦਾ ਨਾਮ। ਕੀ ਬਾਤ ਹੈ। ਹਾਂਜੀ ਤੇ ਉੱਥੇ ਅਸੀਂ ਤੇ ਖੁਸ਼ ਹੋਣਾ ਹੀ ਸੀਗਾ ਅਸੀਂ ਤੇ ਤੌੜੀਆਂ ਮਾਰਨੀਆਂ ਸੀਗੀਆਂ ਤੇ ਜਿਹੜੇ ਗੋਰੇ ਸੀ ਜਾਂ ਹੋਰ ਵੀ 2-4 ਬੰਦੇ ਸੀਗੇ ਇਟਾਲੀਅਨ ਵੀ ਉਸ ਏਰੀਏ ਚ ਇਟਾਲੀਅਨ ਬਹੁਤ ਰਹਿੰਦੇ ਜਿੱਥੇ ਦੀ ਮੈਂ ਗੱਲ ਕਰਦਾ। ਹਾਂਜੀ ਤੇ ਉੱਥੇ ਉਹ ਵੀ ਜਿਉਂ ਤੌੜੀਆਂ ਮਾਰਨ ਲੱਗੇ ਇੰਨੇ ਖੁਸ਼ ਕੀਤੇ ਉਹਨੇ ਨੱਚ ਨੱਚ ਕੇ ਜਿਹਦਾ ਰਹੇ ਰੱਬ ਦਾ ਨਾਮ। ਹਾਂਜੀ ਬਿਲਕੁਲ ਜੀ। ਹਾਂਜੀ ਪਵਰਾ ਸਾਹਿਬ ਇਹ ਜਦੋਂ ਮੈਂ ਰੋਟੀ ਤੋਂ ਬਾਅਦ 2 ਘੰਟੇ ਸੌਂਦਾ ਹੁੰਦਾ ਹੁਣ ਜਦੋਂ ਮੈਂ ਉੱਠਿਆ ਤਾਂ ਮੈਨੂੰ ਅਚਾਨਕ ਮੈਂ ਕਿਹਾ ਯਾਰ ਅੱਜ ਤਾਂ ਟਿਊਜ਼ਡੇ ਅੱਜ ਤਾਂ ਸੁਨਹਿਰੀ ਯਾਦ ਵੀ ਆਉਣੀ ਹੈ ਤੇ ਮੈਂ ਵੀ ਸੋਚਦਾ ਰਿਹਾ ਵੀ ਕਿਹੜੀ ਸੁਣਾਵਾਂ ਅੱਜ। ਹਾਂਜੀ ਨਹੀਂ ਇਹ ਨਾਇਸ ਹੈ ਸਾਰੇ। ਹਾਂਜੀ ਠੀਕ ਹੈ ਬਿਲਕੁਲ ਜੀ ਮੈਂ ਕਿਹਾ ਵੀ ਮੇਰਾ ਪਵਰਾ ਸਾਹਿਬ ਨੂੰ ਅੱਜ ਆਹ ਸੁਣਾਉਣਾ ਸੀ। ਉਹਨਾਂ ਦਿਨਾਂ ਦੇ ਵਿੱਚ ਮੇਰਾ ਖਿਆਲ ਹੈ ਸੂਟ ਸਲਵਾਰ ਪਾ ਕੇ ਤਾਂ ਉਸ ਏਰੀਏ 'ਚ ਕੋਈ ਕੋਈ ਹੁੰਦਾ ਹੋਣਾ। ਹਾਂਜੀ ਤੇ ਇਹਦਾ ਕਰਕੇ ਵੀ ਉਹ ਕਾਫੀ ਖੁਸ਼ ਹੋਏ ਹੋਣੇ ਕਿ ਡਿਫਰੈਂਟ ਡਰੈਸ ਪਹਿਨੇ ਆ ਇਹਨਾਂ ਨੇ। ਹਾਂ ਬਿਲਕੁਲ ਉਹਨੇ ਪਤਾ ਲੱਗ ਗਿਆ ਸੀ ਵੀ ਇੰਡੀਅਨ ਲੇਡੀਜ਼ ਪਾਉਂਦੀਆਂ ਹੈ ਨਾਟ ਜੈਂਟਲਮੈਨ। ਹਾਂਜੀ ਹਾਂਜੀ ਜੈਂਟਲਮੈਨ ਪਰ ਇੰਨਾ ਨੱਚਿਆ ਜਿਹੜੇ ਕਮਾਲ ਆਉਂਦੇ ਨੇ ਕਮਾਲ ਕਰਤੀ ਕਿਉਂ ਸਾਨੂੰ ਤਾਂ ਪਤਾ ਹੀ ਨਹੀਂ ਸੀ। ਠੀਕ ਹੈ ਜੀ ਤੇ ਉਹਨੂੰ ਪਤਾ ਸੀ ਮੈਂ ਜਾਂਦੇ ਨੇ ਮੈਂ ਫੱਟੇ ਚੱਕ ਦੇਣੇ ਆ। ਹਾਂਜੀ ਬਿਲਕੁਲ ਜੀ ਤੇ ਉਹ ਮੇਰੇ ਸਾਡੇ ਲਈ ਤਾਂ ਸੁਨਹਿਰੀ ਯਾਦ ਵਾ ਤੇ ਸਾਡੇ ਵਿੱਚੋਂ ਭਵਰਾ ਸਾਹਿਬ ਜਿਹੜੇ 7-8 ਬੰਦੇ ਅਸੀਂ ਗਏ ਸੀਗੇ ਨਾ। ਹਾਂਜੀ ਬਾਬੂ ਨੂੰ ਉਦਣ ਵਿੱਚੋਂ ਮੇਰਾ ਕਹਿਣ ਨੂੰ ਵੀ ਜੀ ਨਹੀਂ ਕਰਦਾ ਤਕਰੀਬਨ ਸਾਰੇ ਦੁਨੀਆਂ ਨੂੰ ਛੱਡ ਗਏ ਨੇ। ਹਾਂਜੀ ਬੜੇ ਅਫਸੋਸ ਦੀ ਗੱਲ ਜੀ ਜੀ 5-6 ਦਾ ਮੈਨੂੰ ਚੇਤਾ ਹੀ ਹੈ ਮੈਂ ਲੱਗਦਾ ਜਿਹੜੇ 2 ਇੰਡੀਆ ਵੀ ਚਲੇ ਗਏ ਉਹ ਮੈਨੂੰ ਲੱਗਦਾ ਦੁਨੀਆਂ ਉਹ ਵੀ ਛੱਡ ਗਏ ਹੋਣੇ ਆ ਉਹ ਸਾਰੇ 7-8 ਸੇ ਵਾਹਿਗੁਰੂ ਦੀ ਕਿਰਪਾ ਨਾਲ ਮੈਂ ਹੀ ਤੁਹਾਡੇ ਸੁਨਹਿਰੀ ਯਾਦ ਸੁਣਾਉਣ ਵਾਸਤੇ ਮੈਂ ਹਜੇ ਬੈਠਾ ਭਾਈ। ਚਲੋ ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ ਸਾਨੂੰ ਤੁਹਾਡੀ ਬਹੁਤ ਲੋੜ ਆ ਜੀ। ਓਕੇ ਭਮਰਾ ਸਾਹਿਬ। ਓਕੇ ਜੀ ਚੰਗਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਾਡੇ ਵੀਰ ਗੁਰਦੇਵ ਭੋਗਲ ਜੀ ਪੀਟਰਬਰੋ ਤੋਂ ਔਰ ਮੈਨੂੰ ਤਾਂ ਸੁਣ ਕੇ ਹਾਸਾ ਆਈ ਜਾਂਦਾ ਕਿ ਉਹਨਾਂ ਨੇ ਮਤਲਬ ਆਪਣਾ ਜਿਹੜਾ ਇਹ ਸੁਣਾਈ ਸੁਨਹਿਰੀ ਯਾਦ ਜਿਹੜਾ ਕਿ ਕੋਈ ਇਹਨਾਂ ਦੇ ਨਾਲ ਜਿਹੜਾ ਪੱਬ ਜਾਂਦਾ ਸੀਗਾ ਉਹ ਆਪਣੇ ਜੋ ਸੁਣਾਈ ਇਹਨਾਂ ਨੇ ਕਿ ਕੱਪੜੇ ਪਾ ਕੇ ਆਪਣੇ ਦੂਸਰੇ ਇਸਤਰੀਆਂ ਵਾਲੇ ਅਤੇ ਉਹ ਆ ਗਿਆ ਉੱਥੇ ਬੜਾ ਅੱਛਾ। ਹਾਂਜੀ ਅਤੇ ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਹਨ ਵੈਲਕਮ ਹੈ ਜੀ ਤੁਹਾਡਾ ਤੁਸੀਂ ਕੌਣ ਬੋਲ ਰਹੇ ਹੋ ਕਿੱਥੋਂ ਬੋਲ ਰਹੇ? ਹੈਲੋ ਜੀ ਮੈਂ ਮੁਹੰਮਦ ਬੋਲ ਰਿਹਾ ਸਰ। ਹਾਂਜੀ ਵੈਲਕਮ ਜੀ ਮੁਹੰਮਦ ਜੀ। ਉਹ ਤੁਸੀਂ ਜਿਸ ਤਰ੍ਹਾਂ ਪ੍ਰੋਗਰਾਮ ਦੱਸਿਆ ਦਸੰਬਰ 'ਚ ਕ੍ਰਿਸਮਸ ਦਾ ਬੜਾ ਮਤਲਬ ਤਿਉਹਾਰ ਮਨਾਇਆ ਜਾਂਦਾ ਅਤੇ ਇਸ ਦਫ਼ਾ ਕੁਈਨ ਦੀ ਬਜਾਏ ਕਿੰਗ ਦੀ ਸਪੀਚ ਹੋਏਗੀ। ਹਾਂਜੀ ਹੈਲੋ ਜੀ ਹਾਂਜੀ ਸੁਣ ਰਹੇ ਜੀ। ਇੱਕ ਹੋਰ ਮੈਂ ਬੜਾ ਇੰਪੋਰਟੈਂਟ ਈਵੈਂਟ ਸਾਨੇ ਦਾ ਜ਼ਿਕਰ ਕਰਨਾ ਚਾਹੁੰਦਾ। ਹਾਂਜੀ
16 दिसंबर 1971 ਨੂੰ ਮਸ਼ਰਕੀ ਪਾਕਿਸਤਾਨ ਬੰਗਲਾਦੇਸ਼ ਬਣ ਗਿਆ ਸੀ। ਹਾਂਜੀ, ਤੇ ਉਹ ਉਹਦੇ ਕਈ ਫੈਕਟਰ ਨੇ, ਲੇਕਿਨ ਮੇਰੇ ਖਿਆਲ ਵਿੱਚ ਲੈਂਗੁਏਜ ਤੇ ਡਿਸਟੈਂਸ ਫੈਕਟਰ ਵਾਸ ਦੀ ਜ਼ਿਆਦਾ ਇੰਪੋਰਟੈਂਟ ਸਨ। ਹਾਂਜੀ ਹਾਂਜੀ ਹਾਂਜੀ, ਸੁਣ ਰਹੇ ਜੀ। ਤੇ ਬੰਗਾਲੀਆਂ ਨੂੰ ਵੀ ਪਾਕਿਸਤਾਨੀ ਫੌਜ ਦੇ ਖਿਲਾਫ ਟ੍ਰੇਨ ਕੀਤਾ ਗਿਆ, ਤੇ ਇਹਦੇ ਵਿੱਚ ਜਨਰਲ ਲਿਆਜ਼ੀ ਸਨ ਜਿਹੜੇ ਇਸ ਵਕਤ ਪਾਕਿਸਤਾਨ ਦੇ ਕਮਾਂਡਰ ਸਨ, ਏਜੰਸੀ ਸਨ, ਤੇ ਉਹਨਾਂ ਦੀ ਕਿਤਾਬ ਵੀ ਮੈਂ ਪੜ੍ਹੀ ਹੈ। ਠੀਕ ਹੈ। ਸਨ 1971 ਵਿੱਚ ਪਾਕਿਸਤਾਨ ਨਿਊਕਲੀਅਰ ਸਟੇਟ ਨਹੀਂ ਸੀ ਹੈਗਾ, ਪਾਕਿਸਤਾਨ ਵਾਸ ਨਾਟ ਐਟਾਮਿਕ ਪਾਵਰ, ਹੁਣ ਪਾਕਿਸਤਾਨ ਐਟਾਮਿਕ ਪਾਵਰ ਹੈ। ਹਾਂਜੀ, ਤੇ ਭੁੱਟੋ ਸਾਹਿਬ ਨੇ ਸਨ 1974 ਵਿੱਚ ਪਾਕਿਸਤਾਨ ਨੂੰ ਇੱਕ ਨਿਊਕਲੀਅਰ ਸਟੇਟ ਬਣਾਇਆ ਸੀ। ਹਾਂਜੀ, ਤੇ ਇੱਕ ਹੋਰ ਮੈਂ ਇਹ ਦੇਖੋ, ਇਸ ਤਰੀਕ ਦੀ ਇੰਨੀ ਇੰਪੋਰਟੈਂਸ ਹੈ 16 ਦਸੰਬਰ ਦੀ ਕਿ ਪਿਸ਼ਾਵਰ ਦੇ ਇੱਕ ਸਕੂਲ ਵਿੱਚ, ਇੱਕ ਆਰਮੀ ਸਕੂਲ ਵਿੱਚ 100 ਤੋਂ ਜ਼ਿਆਦਾ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ, ਉਹ ਵੀ 16 ਦਸੰਬਰ ਵਾਲੇ ਤਰੀਕ ਨੂੰ ਹੋਇਆ। ਅੱਛਾ ਜੀ, ਮੈਨੂੰ ਸਨ ਦਾ ਯਾਦ ਨਹੀਂ ਆ ਰਿਹਾ, ਲੇਕਿਨ ਮਤਲਬ ਇਹ ਕਿ ਐਡਾ ਵੱਡਾ ਇਵੈਂਟ ਸੀ ਕਿ ਇੱਕ ਮੁਲਕ ਦੇ 2 ਟੁਕੜੇ ਹੋ ਗਏ। ਹਾਂਜੀ, ਬਹਰਹਾਲ ਜੋ ਹੋਣਾ ਸੀ ਹੋ ਗਿਆ ਹੁਣ। ਜੀ ਜੀ, ਮਤਲਬ ਅੱਗੇ ਦਾ ਸੋਚਣਾ ਚਾਹੀਦਾ ਹੈ। ਹਾਂਜੀ, ਇਟ ਵਾਸ ਅ ਵੈਰੀ ਬਿਗ ਇਵੈਂਟ, ਤੇ ਇਹ ਵੀ ਦਸੰਬਰ 'ਚ ਹੋਇਆ, ਤੁਸੀਂ ਜਿਸ ਤਰ੍ਹਾਂ ਜ਼ਿਕਰ ਕਰ ਰਹੇ ਸੋ, ਤੇ ਮੈਂ ਕਿਹਾ ਕ੍ਰਿਸਮਸ ਦਾ ਤਾਂ ਸਾਰੇ ਮਨਾਉਂਦੇ ਨੇ, ਪਰ ਇਹ ਇਵੈਂਟ ਵੀ ਬੜਾ ਇੰਪੋਰਟੈਂਟ ਸੀ ਜਿਹੜਾ ਕਿ ਪਾਕਿਸਤਾਨ ਦੀ ਤਾਰੀਖ 'ਚ ਹਮੇਸ਼ਾ ਹੀ ਮਤਲਬ ਬਿਲਕੁਲ ਜੀ ਯਾਦ ਰੱਖਣਾ ਚਾਹੀਦਾ ਸਾਰਿਆਂ ਨੂੰ। ਜੀ ਜੀ ਹਾਂਜੀ, ਹਮੇਸ਼ਾ ਤਾਰੀਖ ਦਾ ਇੱਕ ਹਿੱਸਾ ਬਣ ਗਿਆ। ਜੀ ਜੀ, ਓਕੇ ਜੀ। ਹਾਂਜੀ ਹਾਂਜੀ, ਸੁਣ ਰਹੇ ਡਾਕਟਰ ਸਾਹਿਬ, ਤੁਸੀਂ ਹੋਰ ਕੁਛ ਗੱਲ ਕਰਨੀ ਹੈ ਜੀ? ਮੈਂ ਕੋਈ ਸਿਆਸਤ ਦੀ ਨਹੀਂ ਗੱਲ ਕਰ ਰਿਹਾ, ਇੱਕ ਤਾਰੀਖੀ ਹਕਾਇਕ ਦੱਸ ਰਿਹਾ। ਹਾਂਜੀ, ਇੱਕ ਤਾਰੀਖੀ ਵਾਕਿਆ ਸੀ 16 ਦਸੰਬਰ ਨੂੰ ਜੋ ਹੋਇਆ ਪਾਕਿਸਤਾਨ। ਹਾਂਜੀ ਹਾਂਜੀ, ਇੱਕ ਮਤਲਬ ਉਹ ਜਿਹੜਾ ਪਾਕਿਸਤਾਨ ਦਾ ਇੱਕ ਹਿੱਸਾ ਸੀ ਮਸ਼ਰਕੀ ਪਾਕਿਸਤਾਨ, ਉਹ ਬੰਗਲਾਦੇਸ਼ ਬਣ ਗਿਆ ਤੇ ਇੱਕ ਅਲੱਗ ਮੁਲਕ ਬਣ ਗਿਆ। ਹਾਂਜੀ, ਇਟ ਵਾਸ ਅ ਵੈਰੀ ਬਿਗ ਹਿਸਟੋਰੀਕਲ ਇਵੈਂਟ ਜਿਹਨੂੰ ਕਿ ਹਮੇਸ਼ਾ ਤਾਰੀਖ ਵਿੱਚ ਲਿਖਿਆ ਜਾਏਗਾ। ਹਾਂਜੀ, ਲੇਕਿਨ ਇਹਦੇ ਮਤਲਬ ਅਨਾਲਿਸਿਸ ਜਾਂ ਫੈਕਟਰਸ ਵਿੱਚ ਮੈਂ ਨਹੀਂ ਜਾਣਾ ਚਾਹੁੰਦਾ, ਕਈ ਸਾਰੇ ਲੋਕ ਜਾਣਦੇ ਨੇ, ਹਰ ਇੱਕ ਦਾ ਆਪਣਾ ਆਪਣਾ ਵਿਊ ਪੁਆਇੰਟ ਹੁੰਦਾ ਹੈ। ਜੀ ਜੀ, ਲੇਕਿਨ ਪਾਕਿਸਤਾਨ ਉਸ ਵਕਤ ਨਿਊਕਲੀਅਰ ਸਟੇਟ ਨਹੀਂ ਸੀ ਹੈਗਾ, ਉਦੋਂ ਪਾਕਿਸਤਾਨ ਵਾਸ ਨਾਟ ਏ ਐਟਾਮਿਕ ਪਾਵਰ। ਹਾਂਜੀ, ਉਹਦੇ ਬਾਅਦ ਵਿੱਚ 1974 ਵਿੱਚ ਭੁੱਟੋ ਸਾਹਿਬ ਨੇ ਪਾਕਿਸਤਾਨ ਨੂੰ ਨਿਊਕਲੀਅਰ ਬਣਾਇਆ ਸੀ। ਜੀ ਜੀ ਜੀ, ਓਕੇ ਜੀ, ਥੈਂਕ ਯੂ ਡਾਕਟਰ ਸਾਹਿਬ। ਇਹ ਸਨ ਡਾਕਟਰ ਇਜ਼ਾਜ਼, ਹਮੇਸ਼ਾ ਹੀ ਸਾਨੂੰ ਕੁਛ ਨਾ ਕੁਛ ਹਿਸਟੋਰੀਕਲ ਫੈਕਟਸ ਦੱਸ ਜਾਂਦੇ ਹਨ, ਬੜਾ ਅੱਛਾ ਲੱਗਦਾ ਹੈ। ਤਾਂ ਚਲੋ ਆਪਾਂ ਅੱਗੇ ਵੱਧਦੇ ਹਨ ਇਸ ਪ੍ਰੋਗਰਾਮ ਵੱਲ, ਅਤੇ ਸਾਡਾ ਜੋ ਟੈਲੀਫੋਨ ਨੰਬਰ ਸਕਰੀਨ 'ਤੇ ਆ ਰਿਹਾ ਹੈ 03-77-0-2-4-6, ਅਤੇ ਤੁਸੀਂ ਵੀ ਇਸ ਨੂੰ ਡਾਇਲ ਕਰਕੇ ਆਪਣੀ ਕੋਈ ਨਾ ਕੋਈ ਸੁਨਹਿਰੀ ਯਾਦ ਸੁਣਾ ਸਕਦੇ ਹੋ। ਅਤੇ ਮੇਰੇ ਸ਼ੋਅ ਦੇ ਵਿੱਚ ਮੇਰਾ ਖਿਆਲ ਜੋ ਬੀਬੀ ਹੁਣੀ ਆਏ ਸੀ, ਉਹ ਲੌਂਗੈਸਟ ਜਿੰਨੇ ਵੀ ਇੱਥੇ ਰਹੇ ਹਨ 1958 ਦੇ ਆਏ ਹੋਏ ਹਨ। ਅਗਰ ਤੁਸੀਂ ਵੀ ਇਸ ਸਮੇਂ ਦੇ ਵਿੱਚ ਆਏ ਹੋ ਤਾਂ ਤੁਹਾਨੂੰ ਕੋਈ ਆਪਣੀ ਸੁਨਹਿਰੀ ਯਾਦ ਹੈ ਤਾਂ ਜ਼ਰੂਰ ਸੁਣਾਓ। ਅਤੇ ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਹਨ, ਵੈਲਕਮ ਹੈ ਜੀ ਤੁਹਾਡਾ, ਤੁਸੀਂ ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ? ਅਮਰਾ ਸਾਹਿਬ ਸਤਿ ਸ਼੍ਰੀ ਅਕਾਲ, ਮੈਂ ਦਸਾਂਝ ਬੋਲਦਾ। ਹਾਂਜੀ ਦਸਾਂਝ ਜੀ, ਸੁਣਾਓ ਕੀ ਹਾਲ ਚਾਲ, ਠੀਕ ਹੋ ਜੀ? ਪ੍ਰੋਗਰਾਮ ਤੁਹਾਡਾ ਦੇਖਦੇ ਹਾਂ, ਪਹਿਲੀ ਵਾਰ ਤੁਹਾਨੂੰ ਯਾਦ ਕੀਤਾ ਹੈਗਾ। ਥੈਂਕ ਯੂ। ਆ ਜਿਹੜਾ ਆਪਣਾ ਟੈਲੀਫੋਨ ਮੁਹੰਮਦ ਸਾਹਿਬ ਬੋਲ ਕੇ ਗਏ ਹਨ, ਹਾਂਜੀ ਬਹੁਤ ਅੱਛਾ। ਅਸਲ 'ਚ ਇਹਦੇ ਬਾਰੇ ਮੈਂ ਥੋੜ੍ਹਾ ਜਿਹਾ ਹੋਰ ਚਾਨਣਾ ਪਾਉਣਾ ਚਾਹੁੰਦਾ। ਜੀ ਜੀ, ਕਰੋ ਜੀ। ਇਹ ਜਿਹੜਾ ਜਦ ਬੰਗਲਾਦੇਸ਼ ਬਣਿਆ ਸੀ ਨਾ, ਹਾਂਜੀ, ਉਸ ਮੌਕੇ ਦੇ ਵਿੱਚ ਇੱਕ ਸਾਜਿਸ਼ ਸੀਗੀ, ਸਾਜਿਸ਼ ਰਚੀ ਅਮਰੀਕਨ ਸਾਮਰਾਜ ਨੇ, ਹਾਂਜੀ, ਇੰਡੀਆ ਦੀ ਹਕੂਮਤ ਦੇ ਨਾਲ ਰਲ ਕੇ। ਅੱਛਾ ਜੀ, ਕਿਉਂਕਿ ਇਹ ਪਾਕਿਸਤਾਨ ਦੇ ਜਿਹੜੇ ਰਿਲੇਸ਼ਨ ਆ ਹਮੇਸ਼ਾ ਹੀ ਇਨਕਲਾਬੀ ਚੀਨ ਦੇ ਨਾਲ ਬੜੇ ਅੱਛੇ ਰਹੇ ਸੀ। ਹਾਂਜੀ, ਇੱਕ ਸਿਰਫ ਪਾਕਿਸਤਾਨ ਸੀ ਉਸ ਮੌਕੇ ਦੇ ਉੱਤੇ ਜਿਹੜਾ ਚੀਨ ਦੇ ਨਾਲ ਜਿਹਦੇ ਮਤਲਬ ਤਵਲਕਾ ਸੀਗੇ, ਔਰ ਜਾਂ ਕਿਉਂਕਿ ਚੀਨ ਨੂੰ ਇਹਨਾਂ ਨੇ ਸਾਰੇ ਸਾਮਰਾਜੀ ਦੇਸ਼ਾਂ ਨੇ ਘੇਰਾ ਪਾਇਆ ਸੀਗਾ। ਠੀਕ ਆ ਜੀ, ਇਹਦਾ ਮਤਲਬ ਇਹਨਾਂ ਦਾ ਭਾਵ ਇਹ ਸੀਗਾ ਕਿ ਜੇ ਅਸੀਂ ਈਸਟ ਬੰਗਾਲ ਜਿਹੜਾ ਹੈਗਾ ਜਾਂ ਈਸਟ ਪਾਕਿਸਤਾਨ ਆ, ਹਾਂਜੀ, ਉਹ ਪਾਕਿਸਤਾਨ ਦੇ ਹੱਥੋਂ ਖੋਹ ਲਿਆ ਜਾਵੇ, ਹਾਂਜੀ, ਤੇ ਇਹਦਾ ਮਤਲਬ ਹੈਗਾ ਕਿ ਚੀਨ ਦੇ ਲਾਗੇ ਮਤਲਬ ਪਾਕਿਸਤਾਨ ਦਾ ਕੋਈ ਡੇਰਾ ਨਹੀਂ ਰਹੇਗਾ। ਠੀਕ ਆ ਜੀ, ਹਾਂਜੀ, ਤੇ ਜਿੱਥੋਂ ਤੱਕ ਜ਼ੁਲਮ ਕਰਨ ਦਾ ਸਵਾਲ ਹੈਗਾ ਜਾਂ ਜਿਸ ਤਰ੍ਹਾਂ ਵੀ ਲੋਕਾਂ ਦੇ ਨਾਲ ਵਰਤਾਓ ਕਰਨ ਦਾ ਸਵਾਲ ਆ, ਹਾਂਜੀ, ਪਾਕਿਸਤਾਨ ਜਿੱਦਾਂ ਦੇ ਆਪਣੇ ਲੋਕਾਂ ਨਾਲ ਮੁਸਲਮਾਨਾਂ ਨਾਲ ਕਰ, ਉਦਾਂ ਦਾ ਇੱਥੇ ਸੀਗਾ, ਲੇਕਿਨ ਇਹ ਇੱਕ ਜਿਹੜਾ ਸ਼ੇਖ ਮੁਜੀਬ ਰਹਿਮਾਨ ਸੀ ਅੱਜ ਜਿਹਦੀ
रज के जुल्म कर रही है बंगाल दे बंगलादेश दे लोगों के उत्ते और बंगलादेश दे लोग जिहड़े कि रोज प्रोटेस्ट करते रोज और इत्थों तक उहदी इलैक्शन दे विच वी यकीन नहीं करते। हाँ जी ये सारिया साजिशां जिहड़ियां सीगियां हाँ जी ते इनकलाबी सोच नूं घेरा पाउण लई। हाँ जी दूजा यह सीगा कि मतलब साम्राज्य जिहड़े हैगे उह किसे तरीके दे नाल कामयाब होण लेकिन उह सारियां ताकतां अज फेल हो रहियां। ठीक है सानूं हिस्टरी जिहड़ी हैगी ਉਹਨੂੰ ਕਦੀ ਵੀ ਨਹੀਂ ਭੁੱਲਣਾ ਚਾਹੀਦਾ। ਇੱਕ ਮੇਰੇ ਸਾਥੀ ਕਾਮੜ ਜੋਸ਼ੀ ਨੇ ਬੜੀ ਅੱਛੀ ਇੱਕ ਪੋਇਮ ਨਜ਼ਮ ਲਿਖੀ ਸੀ ਉਹਨਾਂ ਦਿਨਾਂ 'ਚ ਉਰਦੂ ਦੇ ਵਿੱਚ, ਮੈਂ ਉਹਦੀ ਕਹਾਂਗਾ ਕਿਉਂਕਿ ਬਹੁਤ ਦੇਰ ਲੱਗ ਜਾਏਗੀ ਔਰ ਮੈਂ ਤੁਹਾਡੇ ਪ੍ਰੋਗਰਾਮ 'ਤੇ ਫਿਰ ਕਿਤੇ ਸੁਣਾਵਾਂਗਾ। ਠੀਕ ਹੈ ਇਹ ਗੱਲ ਆ ਗਈ ਕਿ ਮਾਮਾ ਸਾਹਿਬ ਬਿਲਕੁਲ ਸਹੀ ਕਹਿ ਕੇ ਗਏ ਆ ਕਿ ਇਹ ਠੀਕ ਹੈ ਪਾਕਿਸਤਾਨ ਦੇ ਕੋਲ ਐਟੋਮਿਕ ਪਾਵਰ ਨਹੀਂ ਸੀਗੀ ਪਰ ਉਸ ਮੌਕੇ ਦੇ ਉੱਤੇ ਇਹਨਾਂ ਦਾ ਜਿਹੜਾ ਮੂਲ ਮਕਸਦ ਇਹ ਸੀਗਾ ਕਿ ਪਾਕਿਸਤਾਨ ਦਾ ਡੇਰਾ ਉੱਥੋਂ ਚੁਕਾਇਆ ਜਾਵੇ, ਉਹ ਇੰਡੀਆ ਦੇ ਹੱਥ ਦੇ ਵਿੱਚ ਫੜਾਇਆ ਜਾਵੇ। ਇੰਡੀਆ ਦੀ ਇੱਕ ਇੱਕ ਇੰਡੀਆ ਹਮੇਸ਼ਾ ਹੀ ਮਤਲਬ ਸਾਮਰਾਜੀ ਦੇਸ਼ਾਂ ਦੀ ਪੂਛ ਬਣ ਕੇ ਰਿਹਾ ਸ਼ੁਰੂਆਤ ਤੋਂ ਲੈ ਕੇ ਅਜੇ ਵੀ ਹੈਗਾ। ਜੀ ਜੀ ਇੰਡੀਆ ਦੀ ਹਕੂਮਤ ਮੈਂ ਕਹੂੰਗਾ, ਇਹ ਗਲਤ ਨਹੀਂ ਕਹਿਣਾ ਚਾਹੀਦਾ। ਹਾਂਜੀ ਔਰ ਇੱਕ ਬੜੀ ਸ਼ਰਮ ਦੀ ਗੱਲ ਆ, ਇਸੇ ਕਰਕੇ ਮਤਲਬ ਇੰਡੀਆ ਜਿਹੜਾ ਹੈਗਾ ਉੱਥੋਂ ਦੇ ਲੋਕ ਅੱਜ ਵੀ 60-70% ਲੋਕ ਜਿਹੜੇ ਹੈਗੇ ਉਹ ਬਿਲਕੁਲ ਗਰੀਬੀ ਦੇ ਰਾਹ ਵਿੱਚ ਚੱਲ ਰਹੇ। ਅੱਜ ਮੈਂ ਇੱਕ BBC ਦੇ ਉੱਤੇ ਥੋੜ੍ਹੀ ਜਿਹੀ ਇੱਕ ਚੀਜ਼ ਦੇਖੀ, ਉਹ ਕਹਿੰਦੇ ਵੀ ਇੰਡੀਆ ਦੇ ਵਿੱਚ ਲਗਜ਼ਰੀ ਗੁੜਸ ਹੁਣ ਵੇਚਣ ਵਿਕਣ ਲੱਗ ਪਏ ਆ, ਜਿਹੜੇ ਕਿ ਬਹੁਤ ਐਕਸਪੈਂਸਿਵ ਗੁੜਸ ਹੈਗੇ ਉਹ ਆਮ ਆਦਮੀ ਪਹੁੰਚ ਤੋਂ ਬਾਹਰ ਆ ਗਏ। ਠੀਕ ਹੈ ਜਿਹੜੇ ਅਪਰ ਮੋਸਟ ਪੀਪਲ ਰਿਚ ਆ ਨਾ ਉਹ ਖਰੀਦਦੇ ਹੈਗੇ ਔਰ ਉਹਨਾਂ ਨੇ ਇਹ ਨਹੀਂ ਦੱਸਿਆ ਉੱਥੋਂ ਦੇ ਗਰੀਬ ਲੋਕ ਜਿਹੜੇ ਪਿੰਡਾਂ 'ਚ ਰਹਿੰਦੇ ਹੈਗੇ ਉਹਨਾਂ ਦਾ ਕੀ ਹਾਲ ਹੈਗਾ। ਇਸ ਕਰਕੇ ਸਾਰੇ ਸਰੋਤਿਆਂ ਨੂੰ ਮੈਂ ਇਹ ਚੀਜ਼ ਦੇ ਉੱਤੇ ਅਵੇਅਰ ਕਰਨਾ ਚਾਹੁੰਦਾ ਹੈਗਾ ਕਿ ਇਹਨਾਂ ਚੀਜ਼ਾਂ ਦਾ ਸਾਨੂੰ ਖਿਆਲ ਰੱਖਣਾ ਚਾਹੀਦਾ ਕਿਉਂਕਿ ਜਿਹਨਾਂ ਦੇਸ਼ਾਂ 'ਚ ਅਸੀਂ ਆਏ ਹਾਂ ਚਾਹੇ ਪਾਕਿਸਤਾਨ ਹੋਵੇ ਚਾਹੇ ਇੰਡੀਆ ਹੋਵੇ ਸਾਨੂੰ ਉੱਥੋਂ ਦੇ ਨਾਲ ਸਮਝ ਪੈਣੀ ਚਾਹੀਦੀ ਕਿ ਉੱਥੇ ਹੋ ਕੀ ਰਿਹਾ ਹੈਗਾ। ਮਿਹਰਬਾਨੀ ਤੁਹਾਡੇ ਮੈਂ ਥੈਂਕ ਯੂ ਜੀ ਥੈਂਕ ਯੂ ਦਸਾਂਝ ਜੀ ਤੁਸੀਂ ਲਾਈਟ ਦੇ ਵਿੱਚ ਗੱਲ ਕਹੀ ਹੈ ਕਿ ਪੁਰਾਣੀਆਂ ਯਾਦਾਂ। ਹਾਂਜੀ ਬਿਲਕੁਲ ਓਕੇ ਜੀ ਥੈਂਕ ਯੂ ਤੁਹਾਡਾ ਦਸਾਂਝ ਜੀ, ਇਹਨਾਂ ਨੇ ਵੀ ਕੁਛ ਹਿਸਟੋਰੀਕਲ ਫੈਕਟ ਦੱਸੇ ਹਨ ਕਿਉਂਕਿ ਮੇਰਾ ਖਿਆਲ ਹੈ ਕਿ ਜੋ ਅੱਜ ਦੇ ਜਨਪੜ ਬੱਚੇ ਹਨ ਉਹਨਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਅਤੇ ਹੋ ਸਕਦਾ ਹੈ ਕਿ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਇਨਲਾਈਟਨ ਕਰ ਦਿੱਤਾ ਹੋਵੇ। ਅਤੇ ਸਾਡਾ ਟੈਲੀਫੋਨ ਨੰਬਰ ਹੈਗਾ 03-00-77-02-46 ਅਤੇ ਗੱਲ ਚੱਲ ਰਹੀ ਸੀ ਕ੍ਰਿਸਮਿਸ ਬਾਰੇ ਤਾਂ ਚਲੋ ਔਰ ਇਹਨਾਂ ਦਿਨਾਂ ਵਿੱਚ ਜੋ ਸੁਨਹਿਰੀ ਯਾਦਾਂ ਹੁੰਦੀਆਂ ਹਨ ਉਹ ਕਿਸ ਤਰ੍ਹਾਂ ਦੀਆਂ ਹੁੰਦੀਆਂ ਹਨ ਅਤੇ ਮੇਰੀਆਂ ਆਪਣੀਆਂ ਜੋ ਸੁਨਹਿਰੀ ਯਾਦਾਂ ਹਨ ਇਹਨਾਂ ਦਿਨਾਂ ਦੀਆਂ ਪੁਰਾਣੇ ਜਦੋਂ ਟਾਈਮ ਹੁੰਦੇ ਸੀਗੇ ਅਤੇ ਕਾਫੀ ਜੋ ਆਫਿਸ ਪਾਰਟੀਆਂ ਹੁੰਦੀਆਂ ਸੀ ਹੋਰ ਕਈ ਕੁਛ ਹੁੰਦਾ ਸੀਗਾ ਅਤੇ ਅੱਜ ਕੱਲ੍ਹ ਉਹ ਸਭ ਕੁਛ ਹੀ ਅਬੋਲਿਸ਼ ਹੋ ਗਿਆ ਹੈ। ਅਤੇ ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਹਨ, ਵੈਲਕਮ ਹੈ ਜੀ ਤੁਹਾਡਾ, ਤੁਸੀਂ ਕੌਣ ਬੋਲ ਰਹੇ ਹੋ ਔਰ ਕਿੱਥੋਂ ਬੋਲ ਰਹੇ? ਸਰ ਮੈਂ ਦੁਬਾਰਾ ਮੁਹੰਮਦ ਆਇਆ, ਤੁਹਾਡੇ ਕਾਲਰ ਬੰਗਲਾਦੇਸ਼ ਦੇ ਮਤਲਬ ਕੁਛ ਗੱਲ ਕਰ ਰਹੇ ਸਨ ਉਹਦੇ 'ਚ ਮਤਲਬ ਆਈ ਡੋਂਟ ਆਪਣੇ ਖਿਆਲਾਤ ਹੁੰਦੇ ਨੇ ਲੇਕਿਨ ਅਮਰੀਕਾ 'ਚ ਰਿਚਰਡ ਨਿਕਸਨ ਸੀ ਉਦੋਂ ਪ੍ਰੈਜ਼ੀਡੈਂਟ ਸੀ ਉਹਨੇ ਜ਼ਬਾਨੀ ਕਲਾਮੀ ਪਾਕਿਸਤਾਨ ਦੀ ਹਮਾਇਤ ਕੀਤੀ ਸੀ ਲੇਕਿਨ ਪ੍ਰੈਕਟੀਕਲੀ ਉਹਨੇ ਕੁਛ ਨਹੀਂ ਕੀਤਾ। ਉਹਨੇ ਕਿਹਾ ਕਿ ਸਾਰੇ ਜਿਹੜੇ ਪਾਕਿਸਤਾਨੀ ਪ੍ਰਿਜ਼ਨਰ ਨੇ ਵਾਰ ਉਹ ਅਸੀਂ ਸਿੱਖ ਵਿਹੜੇ ਦੇ ਜ਼ਰੀਏ ਖਾਲੀ ਕਰਾਵਾਂਗੇ ਲੇਕਿਨ ਉਹ ਕਿਤੇ ਨਹੀਂ ਕੋਈ ਐਵੇਂ ਉਹ ਰਿਚਰਡ ਨਿਕਸਨ ਨੇ ਕੋਈ ਪ੍ਰੈਕਟੀਕਲੀ ਕੋਈ ਸਟੈਪ ਨਹੀਂ ਲਿਆ ਸਿਰਫ ਜ਼ਬਾਨੀ ਕਲਾਮੀ ਅਮਰੀਕਾ ਨੇ ਪਾਕਿਸਤਾਨ ਦੀ ਕੀਤੀ ਹੈ ਕੋਈ ਪ੍ਰੈਕਟੀਕਲੀ ਕੋਈ ਹੈਲਪ ਨਹੀਂ ਕੀਤੀ। ਨਾਲੇ ਹੁਣ ਤੁਸੀਂ ਦੇਖੋ ਬੰਗਲਾ ਜਿਹੜਾ ਸ਼ੇਖ ਮੁਜੀਬ ਰਹਿਮਾਨ ਸੀ ਜਿਹਨੂੰ ਬੰਗਲਾ ਬੰਦੂ ਕਹਿੰਦੇ ਨੇ ਉਹ ਵੀ ਮਾਰਿਆ ਗਿਆ। ਹੁਣ ਉਹਦੀ ਲੜਕੀ ਜਿਹੜੀ ਹੈ ਸ਼ੇਖ ਹਸੀਨਾ ਵਾਜਦ ਉਹ ਬੰਗਲਾਦੇਸ਼ ਦੀ ਪ੍ਰਾਈਮ ਮਿਨਿਸਟਰ ਹੈ ਲੇਕਿਨ ਇਹਦੇ 'ਚ ਮਤਲਬ ਘਰ ਇੱਕ ਤਾਂ ਆਪਣਾ ਆਪਣਾ ਨਜ਼ਰੀਆ ਹੁੰਦਾ ਹੈ ਲੇਕਿਨ ਇੱਕ ਹਿਸਟੋਰੀਕਲ ਫੈਕਟ ਹੈ ਕਿ ਬੰਗਲਾਦੇਸ਼ ਹੁਣ ਅਲਹਿਦਾ ਹੋ ਗਿਆ ਪਾਕਿਸਤਾਨ ਤੋਂ ਅਲਹਿਦਾ ਮੁਲਕ ਬਣ ਗਿਆ ਲੇਕਿਨ ਕਈ ਬੰਗਾਲੀਆਂ ਨੇ ਵੀ ਪਾਕਿਸਤਾਨ ਦੇ ਮਤਲਬ ਜਦੋਂ ਤਹਿਰੀਕ ਸੀ ਤਾਂ ਬੜਾ ਐਕਟਿਵ ਪਾਰਟ ਲਿਆ ਬੰਗਾਲੀਆਂ ਨੇ ਬੜਾ ਮਤਲਬ ਪਾਕਿਸਤਾਨ ਦੀ ਤਹਿਰੀਕ 'ਚ ਹਿੱਸਾ ਲਿਆ ਲੇਕਿਨ ਹਰ ਇੱਕ ਦੇ ਆਪਣੇ ਮਤਲਬ ਹਿਸਟਰੀ ਹੈ ਉਦੋਂ ਮੇਰਾ ਖਿਆਲ ਹੈ ਜਿਹੜਾ 2000 ਮੀਲ ਦਾ ਫਾਸਲਾ ਲੈਂਗੁਏਜ ਫੈਕਟਰ ਹੋਰ ਕਈ ਮਤਲਬ ਫੈਕਟਰ ਸਨ ਇੰਟਰਨੈਸ਼ਨਲ ਕੰਸਪੀਰੇਸੀ ਹੋਈ ਅਤੇ ਉਹ ਮਤਲਬ ਤਾਰੀਖ ਦਾ ਇੱਕ ਹਿੱਸਾ ਨੇ ਲੇਕਿਨ ਤਾਰੀਖ ਨੂੰ ਮਿਟਾਇਆ ਨਹੀਂ ਜਾ ਸਕਦਾ ਵੀ ਹੈਵ ਟੂ ਬਿਲਕੁਲ ਜੀ ਠੀਕ ਆ ਥੈਂਕ ਯੂ ਸਰ ਥੈਂਕ ਯੂ ਜੀ ਤੁਹਾਡਾ ਬਹੁਤ ਬਹੁਤ ਥੈਂਕ ਯੂ ਵੈਰੀ ਮਚ ਐਸੇ ਤਰੀਕ ਨੂੰ 16 ਦਸੰਬਰ ਨੂੰ
ਮੈਨੂੰ ਸਾਨੂੰ ਯਾਦ ਆ ਰਿਹਾ ਇੱਕ ਆਰਮੀ ਸਕੂਲ ਦੇ 100 ਤੋਂ ਜ਼ਿਆਦਾ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ ਜੀ ਜੀ ਤੇ ਇਹ ਤਾਰੀਖ ਹਮੇਸ਼ਾ ਆਪਣੇ ਆਪ ਨੂੰ ਦੁਹਰਾਉਂਦੀ ਰਹਿੰਦੀ ਹੈ ਹਾਂਜੀ ਹਾਂਜੀ ਤੇ ਓਕੇ ਡਾਕਟਰ ਸਾਹਿਬ ਵਿਲ ਲੀਵ ਇਟ ਹੇਅਰ ਥੈਂਕ ਯੂ ਜੀ ਤੁਹਾਡਾ ਥੈਂਕ ਯੂ ਵੈਰੀ ਮੱਚ ਹਾਂਜੀ ਇਹ ਸਨ ਡਾਕਟਰ ਆਜ਼ਾਦ ਜੀ ਜਿਨ੍ਹਾਂ ਨੇ ਕਿ ਉਹ ਹੀ ਫੈਕਟਸ ਆਪਣੇ ਜੋ ਪਹਿਲਾਂ ਦੱਸੇ ਸਨ ਉਹ ਹੀ ਮੁੜ ਕੇ ਫਿਰ ਉਹਨਾਂ ਨੇ ਰਿਪੀਟ ਕੀਤੇ ਹਨ ਤਾਂ ਚਲੋ ਕੋਈ ਨਹੀਂ ਇਹ ਆਪੋ ਆਪਣਾ ਨਜ਼ਰੀਆ ਹੁੰਦਾ ਹੈ ਤਾਂ ਆਪਾਂ ਇਹਨਾਂ ਗੱਲਾਂ ਵੱਲ ਨਹੀਂ ਜਾਣਾ ਕਿਉਂਕਿ ਇਹ ਥੋੜ੍ਹਾ ਜਿਹਾ ਪੋਲੀਟੀਕਲ ਸਾਈਡ 'ਤੇ ਹੋ ਜਾਂਦਾ ਹੈ ਸਾਡਾ ਜੋ ਇਸ ਪ੍ਰੋਗਰਾਮ ਦਾ ਮਕਸਦ ਹੈ ਸੁਨਹਿਰੀ ਯਾਦਾਂ ਬਾਰੇ ਗੱਲ ਕਰਨੀ ਹੈ ਅਤੇ ਆਪਣੇ ਆਪ ਨੂੰ ਥੋੜ੍ਹੀ ਬਹੁਤ ਇੰਟਰਟੇਨਮੈਂਟ ਕਰਨੀ ਹੈ ਕੋਈ ਗੱਲਬਾਤ ਸੁਣ ਕੇ ਕਿਸੇ ਦੀ ਪੁਰਾਣੀ ਜਾਂ ਸੁਨਹਿਰੀ ਯਾਦ ਹਾਂਜੀ ਅਤੇ ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਹਨ ਵੈਲਕਮ ਹੈ ਜੀ ਤੁਹਾਡਾ ਤੁਸੀਂ ਕੌਣ ਬੋਲ ਰਹੇ ਹੋ ਔਰ ਕਿੱਥੋਂ ਬੋਲ ਰਹੇ ਹੈਲੋ ਹੈਲੋ ਜੀ ਹੈਲੋ ਹਾਂਜੀ ਤੁਸੀਂ ਭਾਅ ਜੀ ਆਪਣੇ ਟੈਲੀਫੋਨ ਤੇ ਸਾਡੇ ਨਾਲ ਗੱਲਬਾਤ ਕਰੋ ਟੈਲੀਫੋਨ ਤੇ ਕਰ ਰਿਹਾ ਮੈਂ ਹਰਵਿੰਦਰ ਬੈਂਸ ਬੋਲਦਾ ਪਾਉਂਦਾ ਸਾਹਿਬ ਹਾਂਜੀ ਠੀਕ ਆ ਜੀ ਰਵਿੰਦਰ ਜੀ ਸੁਣਾਓ ਕੀ ਹਾਲ ਚਾਲ ਠੀਕ ਹੋ ਜੀ ਹਾਂਜੀ ਠੀਕ ਠਾਕ ਹੋ ਗੁੱਡ ਆਵਾਜ਼ ਆ ਰਹੀ ਮੇਰੀ ਹਾਂਜੀ ਤੁਸੀਂ ਲਾਈਵ ਹੋ ਜੀ ਹਾਂਜੀ ਸਾਰੇ ਸੁਣ ਰਹੇ ਤੁਹਾਨੂੰ ਹਾਂਜੀ ਪਹਿਲਾਂ ਸਭ ਤੋਂ ਸਾਰਿਆਂ ਨੂੰ ਮੈਂ ਇਹੋ ਕਹਿੰਦਾ ਵੈਰੀ ਵੈਰੀ ਗੁੱਡ ਆਫਟਰਨੂਨ ਗੁੱਡ ਆਫਟਰਨੂਨ ਜੀ ਦੂਜਾ ਗੱਲ ਭਵਰਾ ਸਾਹਿਬ ਜਿੱਦਾਂ ਹੁਣ ਮੈਂ ਸੁਣਿਆ ਸਾਰਾ ਪ੍ਰੋਗਰਾਮ ਹਾਂਜੀ ਹੁਣ ਜਿੱਦਾਂ ਆਪਣੀਆਂ ਪ੍ਰੋਗਰਾਮ ਦਾ ਨਾਂ ਹੈਗਾ ਸੁਨਹਿਰੀ ਯਾਦਾਂ ਪਹਿਲਾਂ ਵੀ ਮੇਰੀ ਗੱਲ ਹੋਈ ਸੀ ਇੱਕ ਵਾਰ ਹਾਂਜੀ ਹਾਂਜੀ ਤੇ ਆਪਾਂ ਸਾਰੀ ਉਸ ਲਾਈਨ ਤੋਂ ਹੋਰ ਪਾਸੇ ਲੱਗੀ ਜਾ ਰਹੇ ਹਾਂ ਹਾਂਜੀ ਬਿਲਕੁਲ ਉਹੀ ਤਾਂ ਮੈਂ ਕਿਹਾ ਹਾਂਜੀ ਕਾਲਰ ਦੇ ਵਰਖਲਾਫ ਨਹੀਂ ਕੋਈ ਪਰ ਆਪਾਂ ਜਿਹੜਾ ਪੋਲੀਟੀਕਲ ਸੀਨ ਇੰਡੀਆ ਪਾਕਿਸਤਾਨ ਬਾਹਰੀਆਂ ਆਪਣੇ ਸਾਰੇ ਕੰਟਰੀ ਉੱਥੇ ਉਹ ਚੀਜ਼ਾਂ ਹੋਰ ਪੋਲੀਟੀਕਲ ਚੀਜ਼ਾਂ ਬਿਲਕੁਲ ਜੀ ਬਿਲਕੁਲ ਹਾਂਜੀ ਆਪਾਂ ਤਾਂ ਪ੍ਰੋਗਰਾਮ ਸੋਹਣਾ ਬਣਾਉਣਾ ਆਪਣੀਆਂ ਕੋਈ ਯਾਦਾਂ ਆਪਣੀਆਂ ਸਾਂਝੀਆਂ ਕਰਕੇ ਜੀ ਜੀ ਤੇ ਪਰ ਥੋੜ੍ਹਾ ਪ੍ਰੋਗਰਾਮ ਹੋਰ ਪਾਸੇ ਨੂੰ ਚਲੇ ਜਾਂਦਾ ਚਲੋ ਆਪੋ ਆਪਣੇ ਵਿਚਾਰ ਹੁੰਦੇ ਹਰ ਇੱਕ ਨੂੰ ਮਤਲਬ ਕਹਿਣ ਦਾ ਰਾਈਟ ਹੈਗਾ ਪਰ ਆਪਣੇ ਆਪ ਮੇਰੀ ਆਪਣੀ ਸੋਚ ਇਹ ਹੈ ਵੀ ਆਪਾਂ ਇਸ ਪ੍ਰੋਗਰਾਮ ਜਿੱਦਾਂ ਤੁਸੀਂ ਕਹਿੰਦੇ ਹੋ ਕੋਈ ਪਿੰਡ ਦੀਆਂ ਯਾਦਾਂ ਜਾਂ ਕੋਈ ਵਤਨ ਦੀਆਂ ਯਾਦਾਂ ਖੁਸ਼ੀ ਦੀਆਂ ਯਾਦਾਂ ਜਾਂ ਗਮੀ ਦੀਆਂ ਜਾਂ ਇੱਥੇ ਜਦੋਂ ਆਏ ਆਪਾਂ ਹੁਣ ਸਾਰੇ ਦੇਖੋ ਆਪਾਂ ਕੰਟਰੀ ਛੱਡ ਕੇ ਕੋਈ ਪਾਕਿਸਤਾਨ ਇੰਡੀਆ ਜਾਂ ਸਾਰੇ ਵਰਲਡ ਦੇ ਸਾਰੀ ਕਮਿਊਨਿਟੀ ਹੈ ਇੱਥੇ ਆਪਾਂ ਇਸ ਮੁਲਕ ਵਿੱਚ ਆ ਗਏ ਅਰਵਿੰਦਰ ਜੀ ਮੈਨੂੰ ਦੱਸੋ ਕਿ ਤੁਸੀਂ ਕਿਹੜੇ ਸਨ ਚ ਆਏ ਸੀਗੇ ਰਹਿਣਾ ਚਾਹੀਦਾ ਬਹੁਤ ਖੁਸ਼ੀ ਹੁੰਦੀ ਹੈ ਹਾਂਜੀ ਇਨਸਾਨ ਇਨਸਾਨ ਨਹੀਂ ਬਾਕੀ ਹੋਰ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਕ੍ਰਿਸਮਿਸ ਦਾ ਦਿਨ ਹੈਗਾ ਜਿੱਦਾਂ ਤੁਸੀਂ ਕਹਿੰਦੇ ਆ ਜੀ ਜੀ ਅੱਜ ਕੱਲ੍ਹ ਲਾਈਟਾਂ ਘੱਟ ਗਈਆਂ ਕਹਿੰਦੇ ਆ ਮੇਰਾ ਖਿਆਲ ਹੋ ਸਕਦਾ ਜਿੱਦਾਂ ਤੁਸੀਂ ਸ਼ੁਰੂ ਕਿਹਾ ਬਈ ਇਲੈਕਟ੍ਰਿਕ ਵਗੈਰਾ ਪ੍ਰਾਈਸਾਂ ਐਵਰੀਥਿੰਗ ਉਹ ਵੀ ਹੋ ਸਕਦਾ ਕੁਛ ਜਿੱਦਾਂ ਮੇਰਾ ਆਪਣਾ ਵਿਚਾਰ ਹੈ ਨਾ ਜਿੱਦਾਂ ਹਾਂਜੀ ਟਾਈਮ ਚੀਜ਼ਾਂ ਬਦਲੀਆਂ ਰਹਿੰਦੀਆਂ ਭਾਵਨਾ ਜਿੱਦਾਂ ਹੋਰ ਪਹਿਲੇ ਜਨਰੇਸ਼ਨ ਸੀਗੀਆਂ ਇੱਥੋਂ ਦੀਆਂ ਉਹ ਹੋਰ ਚੀਜ਼ ਸੀ ਹੁਣ ਜਿੱਦਾਂ ਨੈਕਸਟ ਜਨਰੇਸ਼ਨ ਆ ਰਹੀ ਆ ਇਹਨਾਂ ਦੇ ਥੋੜ੍ਹੇ ਵਿਚਾਰ ਡਿਫਰੈਂਟ ਹੋਏ ਧਰਮ ਪਾਸੇ ਵੀ ਇਹ ਲੋਕ ਇੰਨਾ ਨਹੀਂ ਦੇਣਾ ਪਹਿਲਾਂ ਦੇਖੋ ਕਿੱਦਾਂ ਨਹੀਂ ਤਾਂ ਅੱਗੇ ਚਰਚ ਦੀਆਂ ਤੁਹਾਨੂੰ ਪਤਾ ਬੈਲ ਵੱਜਦੀਆਂ ਹੁੰਦੀਆਂ ਸੀ ਹਰ ਸੰਡੇ ਚਰਚ ਵਿੱਚ ਬੈਲ ਵੱਜਦੀਆਂ ਹੁਣ ਬਹੁਤ ਘੱਟ ਵੱਜਦੀਆਂ ਬਹੁਤ ਘੱਟ ਵੱਜਦੀਆਂ ਹਾਂਜੀ ਤੇ ਇੱਧਰ ਬਾਕੀ ਹੋਰ ਦੂਸਰਾ ਇਹ ਹੈਗਾ ਆਪਣੇ ਇਹੋ ਜਿਹੜਾ ਮੌਸਮ ਆ ਮੈਨੂੰ ਤਾਂ ਇਹੋ ਆਪਣਾ ਪੰਜਾਬ 'ਚ ਇੱਥੇ ਕਰਾ ਦਿੰਦਾ ਮੁੜ ਕੇ ਬਿਲਕੁਲ ਜੀ ਹਾਂਜੀ ਉੱਥੇ ਕੋਹਰਾ ਪਿਆ ਹੁੰਦਾ ਸੀਗਾ ਹਾਂਜੀ ਤੇ ਸਾਗ ਉੱਗਿਆ ਹੁੰਦਾ ਸੀ ਖੇਤਾਂ ਦੇ ਵਿੱਚ ਉਦੋਂ ਕਣਕਾਂ ਨਵੀਆਂ ਨਵੀਆਂ ਜੰਮੀਆਂ ਆਉਂਦੀਆਂ ਸੀਗੀਆਂ ਪੂਰਾ ਹਰਿਆਈ ਹੁੰਦੀ ਸੀ ਹਰ ਪਾਸੇ ਬਾਅਦ ਫਿਰ ਗੰਨੇ ਦਾ ਸੀਜ਼ਨ ਆ ਜਾਂਦਾ ਸੀਗਾ ਹਾਂਜੀ ਤੇ ਆਪਾਂ ਪਹਿਲਾਂ ਵੀ ਗੱਲਾਂ ਕਰ ਚੁੱਕੇ ਹਾਂ ਬਿਲਕੁਲ ਜੀ ਗੰਨੇ ਬਾਰੇ ਵੀ ਕਿੱਦਾਂ ਦੇਖ ਲਓ ਗੁੜ ਕੱਢਦੇ ਸੀ ਸਭ ਕੁਛ ਹਾਂਜੀ ਤੇ ਤਾਜ਼ਾ ਤਾਜ਼ਾ ਗੁੜ ਤੇ ਹੁਣ ਤਾਂ ਜਦੋਂ ਤੋਂ 12 ਮਹੀਨੇ ਉੱਥੇ ਜਿੱਦਾਂ ਉਹ ਰੋਡ ਸਾਈਡ ਤੇ ਤੁਹਾਨੂੰ ਮਿਲ ਜਾਂਦਾ ਪਰ ਉਹ ਚੀਜ਼ ਨੀ ਜਿਹੜੀ ਬਿਲਕੁਲ ਅਸਲੀ ਹੁੰਦੀ ਸੀ ਹਾਂਜੀ ਹਾਂਜੀ ਉਹ ਵਿੱਚ ਹੋਰ ਐਡ ਕਰ ਦਿੰਦੇ ਆ ਛੇਤੀ ਹੁਣ ਪਿਓਰੀਫਾਈ ਕਰਨ ਨੂੰ ਤੇ ਜਿਹੜਾ ਉਹ ਉਹਨਾਂ ਜ਼ਮਾਨੇ 'ਚ ਪੱਤ ਨਿਕਲਦੀ ਹੁੰਦੀ ਸੀ ਉਹ ਬੜਾ ਅਟਕਾ ਕੇ ਕਾਢ ਕਾਢ ਕੇ ਉਹਨੂੰ ਅਸਲੀ ਗੁੜ ਦੀ ਖੁਸ਼ਬੂ ਆਉਂਦੀ ਹੁੰਦੀ ਸੀ ਬਿਲਕੁਲ ਹੋਰ ਬਾਕੀ ਭਵਰਾ ਸਾਹਿਬ ਥੋੜ੍ਹੀ ਕੁ ਮੈਨੂੰ ਵੀ ਥੋੜ੍ਹੀ ਸੈਡ ਨਹੀਂ ਉਹਦੀ ਮਿਲੀ ਸੀਗੀ ਜਿਹੜਾ ਮੈਂ ਦੱਸਿਆ ਖਾਲਸਾ ਕਾਲਜ ਜਲੰਧਰ ਦਾ ਪੜ੍ਹਿਆ ਆਇਆ ਮੈਂ ਲਾਇਆ ਹਾਂਜੀ ਹਾਂਜੀ ਜੀ ਜੀ 59 ਤੋਂ ਤੇ ਸਾਡੇ ਪ੍ਰੋਫੈਸਰ ਸਾਹਿਬ ਹੁੰਦੇ ਸੀ ਜੋਗ੍ਰਾਫੀ ਸਬਜੈਕਟ ਹੁੰਦਾ ਸੀ ਮੇਰਾ ਅੱਛਾ ਜੀ ਉਹਨਾਂ ਦਾ ਨਾਂ ਹਰਨਿੰਦਰ ਸਿੰਘ ਹੁੰਦਾ ਸੀਗਾ ਠੀਕ ਹੈ ਪ੍ਰਿੰਸੀਪਲ ਹੋ ਗਿਆ ਸੀਗਾ ਹਾਂਜੀ ਉਹ ਪਿੱਛੇ ਮੈਂ ਪੇਪਰ ਦੇ ਪੜ੍ਹਿਆ ਵੀ ਉਹ ਦੁਨੀਆਂ ਨੂੰ ਅਰਬੀ ਦਾ ਕਹਿ ਗਿਆ
ਜਲੰਧਰ ਮਾਇਆ ਤੋਂ ਰਹਿੰਦੇ ਹੁੰਦੇ ਸੀ, ਉਹਦੇ ਨਾਲ ਫਿਰ ਪੁਰਾਣੀਆਂ ਯਾਦਾਂ ਫਿਰ ਮੈਨੂੰ ਵੀ ਸਾਰੀਆਂ ਸਾਂਝੀਆਂ ਚੇਤਾ ਆ ਗਿਆ ਵੀ ਕਾਲਜ ਜਦੋਂ ਪੜ੍ਹਾਉਂਦੇ ਹੁੰਦੇ ਸੀ। ਜਿੱਦਾਂ ਕਹਿ ਲਓ ਸਟੂਡੈਂਟ ਦਾ ਪ੍ਰੋਫੈਸਰ ਕਈ ਵਾਰੀ ਥੋੜ੍ਹਾ ਏਜ ਦਾ ਗੈਪ ਹੁੰਦਾ ਸਾਤੋਂ, ਜਿੱਦਾਂ ਅਸੀਂ ਸਟੂਡੈਂਟ ਸਾਰੇ ਏਜ ਗਰੁੱਪ 18-16-20 ਸੀਗੇ ਅਤੇ ਉਹ 30-year-old ਸੀਗੇ, ਉਹਨਾਂ ਦਾ ਬੜਾ ਖੁੱਲ੍ਹਾ ਸੁਭਾਅ ਹੁੰਦਾ ਸੀਗਾ, ਜਿੱਦਾਂ ਜੋਬ ਵੀ ਕਰ ਲੈਣੀ ਆ ਉਹਨੂੰ ਸਭ ਕੁਛ ਪੜ੍ਹਾਉਣਾ ਵੀ, ਹਰ ਤਾਪ ਦੀਆਂ ਸ਼ੁਗਲ ਮੇਲੇ ਵੀ ਜਿੱਦਾਂ ਫਰੈਂਡ ਹੁੰਦੇ ਐਜ ਏ ਫਰੈਂਡ ਹੁੰਦੇ ਅਤੇ ਇਸ ਵੇਲੇ ਔਰ ਮੈਨੂੰ ਖੁਸ਼ੀ ਇਹ ਹੋਈ ਵੀ ਮੈਨੂੰ ਪਤਾ ਲੱਗਾ ਵੀ ਇਸ ਵੇਲੇ ਰਾਜਕੋਟ ਖਾਲਸਾ ਕਾਲਜ ਜਲੰਧਰ ਆਪਣਾ ਜਿਹੜਾ ਉਹਨਾਂ ਦੀ ਜਿਹੜੀ ਮਤਲਬ ਪ੍ਰਿੰਸੀਪਲ ਹੈ ਨਾ ਉਹਨਾਂ ਦੀ ਲੜਕੀ ਇਸ ਵੇਲੇ ਉੱਥੇ ਜੈਸਲੀਨ ਪ੍ਰਿੰਸੀਪਲ, ਇਹ ਸੁਣ ਕੇ ਮੈਨੂੰ ਥੋੜ੍ਹੀ ਖੁਸ਼ੀ ਵੀ ਹੋਈ ਵੀ ਦੇਖੋ ਜਿੱਦਾਂ ਪੁਰਾਣੀਆਂ ਯਾਦਾਂ ਅਜੇ ਚੱਲੀਆਂ ਆ ਰਹੀਆਂ ਇਸ ਕਰਕੇ ਮੈਂ ਇੰਨਾ ਕਹਿੰਦਾ ਵਾ ਇੱਕ ਵਾਰੀ ਸਾਰਿਆਂ ਨੂੰ ਵੈਰੀ ਪੇਸ਼ ਹੋ। ਓਕੇ ਜੀ, ਥੈਂਕ ਯੂ ਤੁਹਾਡਾ ਜਗਰਦੇਵ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਅਰਵਿੰਦਰ ਹੋਣਾ ਨੇ ਗੱਲਾਂ ਗੱਲਾਂ ਵਿੱਚ ਹੀ ਜੋ ਇੱਕ ਦੋ ਗੱਲਾਂ ਮੈਨੂੰ ਹੋਰ ਚੇਤੇ ਕਰਾਤੀਆਂ ਕਿ ਕੋਰਾ ਪਿਆ ਹੋਇਆ ਹੁੰਦਾ ਸੀ ਇਹਨਾਂ ਦਿਨਾਂ ਦੇ ਵਿੱਚ ਜਦੋਂ ਕਿਤੇ ਜਾਂਦੇ ਹੁੰਦੇ ਸੀਗੇ ਸ਼ਹਿਰਾਂ ਨੂੰ ਕੰਮ 'ਤੇ ਜਾਂ ਪੜ੍ਹਨ ਵਾਸਤੇ, ਅਤੇ ਮੈਨੂੰ ਚੇਤਾ ਆ ਗਿਆ ਕਿ ਖੂਹ ਵਗਦੇ ਹੁੰਦੇ ਸੀ ਅਤੇ ਉਹ ਜਦੋਂ ਠੰਡ ਵੀ ਹੁੰਦੀ ਸੀ ਅਤੇ ਜਦੋਂ ਆੜ ਦੇ ਵਿੱਚ ਪਾਣੀ ਜਾਂਦਾ, ਚਾਹੇ ਅੱਜ ਕੱਲ੍ਹ ਤਾਂ ਚਲੋ ਟਿਊਬਵੈੱਲਾਂ ਦਾ ਹੁੰਦਾ, ਅਤੇ ਉਹਦੇ ਵਿੱਚੋਂ ਭਾਫ਼ ਨਿਕਲਦੀ ਆ ਜਿੱਦਾਂ ਗਰਮ ਪਾਣੀ 'ਚੋਂ ਨਿਕਲਦੀ ਹੁੰਦੀ, ਅਤੇ ਉਹ ਬੜੀ ਅੱਛੀ ਲੱਗਦੀ ਸੀ। ਅਤੇ ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਹਨ, ਵੈਲਕਮ ਹੈ ਜੀ ਤੁਹਾਡਾ, ਤੁਸੀਂ ਕੌਣ ਬੋਲ ਰਹੇ ਹੋ ਔਰ ਕਿੱਥੋਂ ਬੋਲ ਰਹੇ? ਹੈਲੋ, ਸਤਿ ਸ਼੍ਰੀ ਅਕਾਲ ਭਾਅ ਜੀ, ਮੈਂ ਜਸਵਿੰਦਰ ਕੌਰ ਬੋਲਦੀ ਹਾਂ ਗ੍ਰੇਟ ਗੋਤਮ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਸੁਣਾਓ ਕੀ ਹਾਲ ਚਾਲ ਹੈ ਜੀ, ਠੀਕ ਹੋ? ਵਧੀਆ ਭਾਅ ਜੀ, ਤੁਹਾਨੂੰ ਸੁਣ ਲਿਆ, ਖੁਸ਼ ਹੋ ਗਏ, ਸਾਡੇ ਪ੍ਰੋਗਰਾਮ ਹਮੇਸ਼ਾ ਸੁਣਦੀ ਰਹਿੰਦੀ ਹਾਂ। ਥੈਂਕ ਯੂ ਜੀ, ਥੈਂਕ ਯੂ ਤੁਹਾਡਾ। ਹਾਂਜੀ ਕੀ ਸੁਣਾਉਣਾ ਹੈ ਤੁਸੀਂ, ਕੀ ਸੁਣਾਓਗੇ? ਅੱਜ ਕਵਿਤਾ ਮਾਂ ਦੇ ਉੱਤੇ ਕਰਨੀ ਹੈ, ਯਾਦ ਆ ਗਈ ਜਿੱਦਾਂ ਸਾਡੇ ਪ੍ਰੋਗਰਾਮ ਦਾ ਨਾਮ ਜਾਂਦੇ ਹਾਂ। ਹਾਂਜੀ ਹਾਂ, ਚਲੋ ਛੋਟੀ ਰੱਖਿਓ ਜੀ, ਠੀਕ ਹੈ ਜੀ। ਤੇਰੇ ਬਿਨਾ ਜਦੋਂ ਉਹ ਮੁੱਕੇ ਸੀ ਨਾ, ਹਾਂਜੀ ਜਦੋਂ ਸੁਨੇਹਾ ਮਿਲਿਆ ਸੀ ਵੀ ਮੁੱਕ ਗਏ ਮੰਮੀ, ਹੈ ਨਾ, ਹਾਂਜੀ ਉਹ ਤੋਂ 3-4 ਦਿਨਾਂ ਬਾਅਦ ਇਹ ਕਵਿਤਾ ਲਿਖੀ ਸੀ ਮੈਂ। ਠੀਕ ਹੈ। ਤੇਰੇ ਬਿਨਾ ਮਾਂ ਦਿਨ ਅੱਜ ਚੜਿਆ, ਦੁਨੀਆਂ ਮੇਰੀ ਸੁਣੀ ਹੈ, ਨਿਵਾ ਦੁਨੀਆਂ ਮੇਰੀ ਸੁਣੀ ਹੈ। ਹਾਂਜੀ। ਸੂਰਜ ਨੇ ਕੱਢੀਆਂ ਸੀ ਉਦਾਸ ਕਰਨਾ, ਰੰਗਾਂ ਦੀ ਹੋਈ ਕਮੀ ਹੈ ਨਿਮਾ, ਰੰਗਾਂ ਦੀ ਹੋਈ ਕਮੀ ਸੀ। ਹਾਂਜੀ। ਸੰਧੂਰੀ ਸਵੇਰਾ ਨਾ ਚੜਿਆ ਨਿਮਾਏ, ਨਾ ਸਤਰੰਗੀ ਕੋਈ ਕਿਰਨ ਸੀ ਨਿਮਾ, ਨਾ ਸਤਰੰਗੀ ਕੋਈ ਕਿਰਨ ਸੀ। ਤੇਰੇ ਬਿਨਾ ਮਾਂ ਦਿਨ ਅੱਜ ਚੜਿਆ, ਦੁਨੀਆਂ ਮੇਰੀ ਸੁਣੀ ਸੀ ਨਿਮਾ, ਦੁਨੀਆਂ ਮੇਰੀ ਸੁਣੀ ਸੀ। ਰਾਤਾਂ ਵਸਾਰੀ ਨਿਨੇਰੇ ਦੀ ਚਾਦਰ, ਹਾਂਜੀ ਰਾਤਾਂ ਪਸਾਰੀ ਨਿਨੇਰੇ ਦੀ ਚਾਦਰ, ਹਰ ਥਾਂ ਤੇ ਹਨੇਰੀ ਪਈ ਸੀ ਨਿਮਾ, ਹਰ ਥਾਂ ਤੇ ਹਨੇਰੀ ਪਈ ਸੀ, ਉਹ ਤੋਂ ਬਗੈਰ ਹਨੇਰੇ ਲੱਗਦਾ ਸੀ। ਤੇਰੇ ਬਿਨਾ ਵਾਂ ਦਿਨ ਅੱਜ ਚੜਿਆ, ਦੁਨੀਆਂ ਮੇਰੀ ਸੁਣੀ ਸੀ, ਨਾ ਚੰਨ ਅੱਜ ਅੰਮੀਏ ਨੇ ਖਿੜ ਖਿੜ ਕੇ ਹੱਸਿਆ, ਨਾ ਤਾਰਾਂ ਚ ਡਲਕ ਰਹੀ ਸੀ ਨਿਮਾ, ਨਾ ਤਾਰਾਂ ਚ ਡਲਕ ਰਹੀ ਸੀ। ਤੇਰੇ ਬਿਨਾ ਵਾਂ ਦਿਨ ਅੱਜ ਚੜਿਆ, ਦੁਨੀਆਂ ਮੇਰੀ ਸੁਣੀ ਸੀ। ਸੁਬਹ ਸਵੇਰੇ ਨਿਸਰਗੀ ਦੇ ਵੇਲੇ ਆਵਾਜ਼ ਕੋਈ ਨਾ ਆਈ, ਸੁਬਹ ਸਵੇਰੇ ਨਿਸਰਗੀ ਦੇ ਵੇਲੇ ਆਵਾਜ਼ ਕੋਈ ਨਾ ਆਈ, ਉੱਠ ਪੈ ਨੀ ਧੀਏ ਚਾਹ ਤਾਂ ਬਣੀ ਹੈ, ਚਾਹ ਤੇਰੀ ਬਣੀ ਪਈ ਹੈ। ਹਾਂਜੀ। ਦੱਸ ਕਿਉਂ ਫੜੀ ਹੈ ਸੂਰਜ ਨੇ ਧੀਏ ਸਿਖਰਾਂ ਤੇ ਆਇਆ, ਆਲਸ ਦੱਸ ਕਿਉਂ ਫੜੀ ਹੈ, ਆਲਸ ਦੱਸ ਕਿਉਂ ਫੜੀ ਹੈ। ਤੇਰੇ ਬਿਨਾ ਮਾਂ ਦਿਨ ਅੱਜ ਚੜਿਆ, ਦੁਨੀਆਂ ਮੇਰੀ ਸੁਣੀ ਹੈ, ਮਾਂ ਦੁਨੀਆਂ ਮੇਰੀ ਸੁਣੀ ਹੈ। ਦਿਨ ਵੀ ਨੇ ਉਹੀ ਤੇ ਰਾਤਾਂ ਵੀ ਉਹੀ, ਕਾਇਨਾਤ ਚੁੱਪ ਕਿਉਂ ਪਈ ਹੈ, ਕਾਇਨਾਤ ਚੁੱਪ ਕਿਉਂ ਪਈ ਹੈ, ਨਿਮਾ ਕਾਇਨਾਤ ਚੁੱਪ ਕਿਉਂ ਪਈ ਹੈ। ਤੇਰੇ ਬਿਨਾ ਮਾਂ ਜੱਗ ਇਹੋ ਸੱਖਣਾ, ਬੇਗਾਨੀ ਦੁਨੀਆਂ ਪਈ ਹੈ, ਉਹਦੇ ਵਰਗ ਨਹੀਂ ਲੱਭਦਾ ਕੋਈ ਵੀ। ਤੇਰੇ ਬਿਨਾ ਮਾਂ ਜੱਗ ਇਹੋ ਸੱਖਣਾ, ਦੁਨੀਆਂ ਬੇਗਾਨੀ ਦੁਨੀਆਂ ਪਈ ਹੈ, ਨਿਮਾ ਬੇਗਾਨੀ ਦੁਨੀਆਂ ਪਈ ਹੈ। ਤੇਰੇ ਬਿਨਾ ਮਾਂ ਦਿਨ ਚੜਿਆ, ਦੁਨੀਆਂ ਮੇਰੀ ਸੁਣੀ ਹੈ, ਚੁੱਪ ਚਾਪ ਤੁਰ ਗਈ, ਨਾ ਗੱਲ ਕੋਈ ਕੀਤੀ, ਨਾ ਮੁੜ ਮੁੜ ਕੇ ਪਿੱਛੇ ਨੂੰ ਤੱਕਿਆ। ਉਹ ਤਾਂ ਦੇਖਦੀ ਹੁੰਦੀ ਸੀ, ਜਾਂ ਕਿਤੇ ਵੀ ਜਾਣਾ ਨਾ ਸਾਹਮਣੇ ਵਾਲੇ ਕਹਿਣਾ ਆਹ ਨਾ ਕਰਿਓ, ਉਹ ਨਾ ਕਰਿਓ, ਪਿੱਛੇ ਮੁੜ ਕੇ ਦੇਖੀ ਜਾਣਾ ਨਾ ਸਭ। ਚੁੱਪ ਚਾਪ ਤੁਰ ਗਈ, ਨਾ ਗੱਲ ਕੋਈ ਕੀਤੀ, ਨਾ ਮੁੜ ਮੁੜ ਕੇ ਪਿੱਛੇ ਨੂੰ ਤੱਕਿਆ। ਜਿਹਨਾਂ ਰਾਹਾਂ ਤੋਂ ਤੂੰ ਲੰਘ ਗਈ ਨਿਯਮੀਏ, ਰੂਹ ਮੇਰੀ ਉੱਥੇ ਖੜੀ ਹੈ, ਰੂਹ ਮੇਰੀ ਉੱਥੇ ਖੜੀ ਹੈ।
एक बार मुड़ के तू आ जा नहीं अभी है, जसी तरह तक रही है मां, जसी तरह तक रही है, तेरे बिना मां दिन अज चढ़िया, दुनिया मेरी सुनी है नी मां, दुनिया मेरी जो मैं आह लिखन लगी सी भाजी पहला लिखी सी कविता ने जिदा अपनी मम्मी के नाम की। ठीक है, थैंक यू भाजी टाइम देने वास्ते, सारे भैन भीरां दे वधिया हुंदियां आ कवितावां, हर कविता दे विच कोई ना कोई जरूर सिक्ख्या हुंदी आ। ओके जी, थैंक यू जी, सत श्री अकाल जी। तो एहसन बीबी जी ग्रेट बार तो, चलो हूँ तकरीबन अपने 14-15 मिनट रेंदे हन, नंबर है साढ़ा 03-00-770-2246। मैं दस रहा सीगा कि जदों पुराने समय दे विच हुण ते मैनू ओह खेत देखिया ने भी तो 14-15 साल हो चले हन, ते जदों इन्हां दिनां दे विच आडां दे विच पानी चलदा हुंदा सीगा ते विचों भाफ़ निकलदी हुंदी सीगी। ਤਾਂ ਚਲੋ ਆਪਾਂ ਇਹ ਗੱਲ ਫੇਰ ਕਰਦੇ ਹਾਂ ਅਤੇ ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਹਨ। ਵੈਲਕਮ ਹੈ ਜੀ ਤੁਹਾਡਾ, ਤੁਸੀਂ ਕੌਣ ਬੋਲ ਰਹੇ ਹੋ ਔਰ ਕਿੱਥੋਂ ਬੋਲ ਰਹੇ? ਹੈਲੋ ਪਮਰਾ ਜੀ, ਮੈਂ ਤਰਸੇਮ ਬੈਡਫੋਰਡ ਤੋਂ ਤੁਹਾਡੇ ਪ੍ਰੋਗਰਾਮ ਸ਼ਾਮਿਲ ਹੋਇਆ ਹਾਂ। ਹਾਂਜੀ ਤਰਸੇਮ ਬਗੜ ਜੀ, ਸੁਣਾਓ ਕੀ ਹਾਲ ਚਾਲ, ਠੀਕ ਹੋ ਜੀ? ਕ੍ਰਿਸਮਿਸ ਦੀਆਂ ਕਾਫੀ ਗੱਲਾਂ ਬਾਤਾਂ ਕਰਦੇ ਹੋ, ਕ੍ਰਿਸਮਿਸ ਵੀ ਨੇੜੇ ਆ ਰਹੀ ਆ। ਹਾਂਜੀ, ਮੇਰੀ ਇੱਥੇ ਪਹਿਲੀ ਕ੍ਰਿਸਮਿਸ ਆਈ ਹੋਈ ਤਾਂ ਬੜਾ ਹੀ ਫਰਕ ਸੀਗਾ, ਕਿੱਥੇ ਮੁੰਬਾਸਾ ਤੇ ਕਿੱਥੇ ਬੈਡਫੋਰਡ ਦੀ ਪਹਿਲੀ ਕ੍ਰਿਸਮਿਸ, ਬਹੁਤ ਹੀ ਫਰਕ ਲੱਗਦਾ ਸੀਗਾ। ਮੁੰਬਾਸੇ ਦਾ ਕਾਫੀ ਗਰਮੀ ਹੁੰਦੀ ਸੀਗੀ, ਇੱਥੇ 1962 ਵਿੱਚ ਜਿਹੜਾ ਪਹਿਲਾ ਵਿੰਟਰ ਆਇਆ ਉਹ ਬਹੁਤ ਹੀ ਵਰਸ ਸੀਗਾ, ਬਹੁਤ ਸਨੋ ਪਈ ਸੀ। ਹਾਂਜੀ ਹਾਂਜੀ, ਤੇ ਅਸੀਂ ਉਹਨਾਂ ਦਿਨਾਂ ਵਿੱਚ ਅਸੀਂ ਕਾਫੀ ਦੂਰ ਕੰਮ ਕਰਦੇ ਸੀ, ਬੈਡਫੋਰਡ ਤੋਂ ਤਕਰੀਬਨ 20 ਮੀਲ ਹੰਟਿੰਗਡਨ ਇੱਕ ਸ਼ਹਿਰ ਹੈ, ਉੱਥੇ ਅਸੀਂ ਬੱਸ ਵਿੱਚ ਜਾਣਾ ਤੇ ਬੱਸ ਵਿੱਚ ਆਉਣਾ, ਤਕਰੀਬਨ 20-25 ਬੰਦੇ ਹੁੰਦੇ ਸਨ, ਇਕੱਠਿਆਂ ਨੇ ਜਾਣਾ ਤੇ ਇਕੱਠਿਆਂ ਨੇ ਆਉਣਾ, ਤਕਰੀਬਨ 1 ਘੰਟਾ ਤਾਂ ਸਫ਼ਰ ਨੂੰ ਹੀ ਲੱਗ ਜਾਂਦਾ ਸੀਗਾ। ਤੇ ਪਰ ਉੱਥੇ ਜਾ ਕੇ ਕੰਮ ਤਾਂ ਲਾਈਟ ਹੀ ਸੀ, ਬਹੁਤ ਬਹੁਤ ਇੰਜੋਏ ਕਰਦੇ ਸੀ। ਔਰ ਕ੍ਰਿਸਮਿਸ ਵਾਲੇ ਦਿਨਾਂ 'ਤੇ ਸਾਨੂੰ ਕਈ ਪਾਰਸਲ ਪ੍ਰੈਜੈਂਟ ਦਿੰਦੇ ਹੁੰਦੇ ਸਨ, ਤੇ ਸਾਨੂੰ ਉੱਥੇ ਕੈਂਟੀਨ ਸੀ, ਫ੍ਰੀ ਮੀਲ ਦੇਣਾ ਕ੍ਰਿਸਮਿਸ ਵਾਲੇ ਦਿਨ, ਤੇ ਬਹੁਤ ਹੀ ਅੱਛਾ ਟ੍ਰੀਟਮੈਂਟ ਕਰਦੇ ਹੁੰਦੇ ਸੀਗੇ ਜਿਹੜੇ ਗੋਰੇ ਆ, ਇਹਨਾਂ ਦਾ ਐਟੀਟਿਊਡ ਟੁਵਰਡਸ ਏਸ਼ੀਅਨ ਵੀ ਬਹੁਤ ਚੰਗਾ ਸੀ, ਹੁਣ ਉਹ ਚੰਗਾ ਸੀਗਾ। ਤੁਹਾਡਾ ਕੀ ਖਿਆਲ ਹੈ ਕਿ ਜਦੋਂ ਤੁਸੀਂ ਆਏ ਕੁਛ ਫਰਕ ਹੈ ਹੁਣ ਭਵਰਾ ਜੀ? ਤਰਸੇਮ ਜੀ, ਬਹੁਤ ਫਰਕ ਆ ਉਹਨਾਂ ਦਿਨਾਂ ਦੇ ਵਿੱਚ ਜੋ ਕ੍ਰਿਸਮਿਸ ਦੀ ਸਪਿਰਿਟ ਹੁੰਦੀ ਸੀ ਨਾ, ਉਹ ਅੱਜ ਕੱਲ੍ਹ ਨਹੀਂ ਗਏ, ਕਿਉਂਕਿ ਇਹ ਵੀ ਆਪਣੇ ਜਿੱਦਾਂ ਦਿਵਾਲੀ ਆ, ਦੁਸਹਿਰਾ, ਇਹ ਵੀ ਇਹਨਾਂ ਦਾ ਰਿਲੀਜੀਅਸ ਫੈਸਟੀਵਲ ਹੁੰਦਾ ਸੀਗਾ, ਪਰ ਉਹ ਇਹਨਾਂ ਦੇ ਵਿੱਚੋਂ ਵੀ ਜਿਸ ਤਰ੍ਹਾਂ ਕਿ ਆਪਣੇ ਹੁਣ ਘੱਟਦਾ ਜਾਂਦਾ ਹਰੇਕ ਵੱਲ, ਇਸੇ ਤਰ੍ਹਾਂ ਇਹਨਾਂ ਵਿੱਚ ਵੀ ਘੱਟ ਰਿਹਾ ਹੈ। ਅਤੇ ਤੁਸੀਂ ਦੇਖਿਆ ਹੋਣਾ ਕਿ ਕਿਸੇ ਸਟਰੀਟ ਦੇ ਵਿੱਚ ਚਲ ਜਾਓ ਅਤੇ ਥੋੜ੍ਹੇ 5-7 ਘਰਾਂ ਦੇ ਵਿੱਚ ਹੀ ਲਾਈਟਾਂ ਜਗੀਆਂ, ਨਹੀਂ ਤਾਂ ਉਹਨਾਂ ਦਿਨਾਂ ਦੇ ਵਿੱਚ ਤਕਰੀਬਨ 100% ਲਾਈਟਾਂ ਹੁੰਦੀਆਂ ਸੀ। ਤੇ ਸਾਨੂੰ ਜਾਣ ਨੂੰ ਤਕਰੀਬਨ 1 ਘੰਟਾ ਲੱਗ ਜਾਂਦਾ ਸੀਗਾ ਬੈਡਫੋਰਡ ਟੂ ਹੰਟਿੰਗਡਨ, ਸਫ਼ਰ ਵੀ ਅੱਛਾ ਸੀ, ਬੜੇ ਅੱਛੇ ਯੂਨੋ ਆਪਣੇ ਮੇਸ਼ ਨਾਲ ਗੱਲਾਂ ਬਾਤਾਂ ਕਰਨੀਆਂ ਤੇ ਹੰਟਿੰਗਡਨ ਪਹੁੰਚ ਜਾਣਾ, ਇੱਕ ਫਰੂਟ ਫੈਕਟਰੀ ਹੁੰਦੀ ਸੀ ਉੱਥੇ ਕੰਮ ਕਰਨਾ, ਬੜੇ ਅੱਛੇ ਦਿਨ ਲੱਗਦੇ ਸੀ ਨੇ, ਬੜਾ ਹੀ ਸੁਹਾਵਣਾ ਲੱਗਦਾ ਸੀ। ਤਾਂ ਰੀਅਲੀ ਇਟ ਵਾਜ਼ ਏ ਸੁਨਹਿਰੀ ਯਾਦ ਕਿ ਕ੍ਰਿਸਮਿਸ ਦੀਆਂ ਛੁੱਟੀਆਂ ਦੀ ਬ੍ਰੇਕ ਹੋ ਜਾਂਦੀ ਸੀ, ਬਹੁਤ ਆਰਾਮਦਾਇਕ ਸਮਾਂ ਹੁੰਦਾ ਸੀ, ਤੇ ਇੰਨਾ ਹੀ ਮੈਨੂੰ ਯਾਦ ਹੈ। ਇਟ ਵਾਜ਼ ਗੁੱਡ, ਪਰ ਠੰਡ ਬਹੁਤ, ਉਸ 1962 ਦੇ ਵਿੱਚ ਇੰਨੀ ਸਨੋ ਪਈ ਕਿ ਤਕਰੀਬਨ ਅਕਤੂਬਰ, ਨਵੰਬਰ, ਦਸੰਬਰ, ਤਕਰੀਬਨ ਮਾਰਚ, ਅਪ੍ਰੈਲ ਤੱਕ ਉਹ ਸਨੋ ਇੱਦਾਂ ਜੰਮੀ ਰਹੀ, ਤਾਂ ਜੇ ਉਹਨਾਂ ਉੱਥੇ ਤੁਰਨਾ ਤਾਂ ਡਿੱਗ ਪੈਂਦੇ ਸੀ, ਕਾਫੀ ਇੱਦਾਂ ਐਕਸੀਡੈਂਟ ਹੁੰਦੇ ਸੀਗੇ ਤੇ ਕਾਫੀ ਡੇਂਜਰਸ ਸੀਗਾ। ਥੈਂਕ ਯੂ ਵੈਰੀ ਮਚ, ਇਹ ਹੈ ਸੁਨਹਿਰੀ ਯਾਦ ਭਵਰਾ ਜੀ। ਓਕੇ ਜੀ, ਥੈਂਕ ਯੂ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਾਏ। ਇਹ ਸਨ ਤਰਸੇਮ ਬੰਗੜ ਜੀ, ਜਿਹਨਾਂ ਨੇ ਕਿ ਬੈਡਫੋਰਡ ਤੋਂ ਸਾਡੇ ਪ੍ਰੋਗਰਾਮ ਦੇ ਵਿੱਚ ਹਿੱਸਾ ਲਿਆ ਸੀ, ਔਰ ਜੋ ਇਹ ਦੱਸ ਰਹੇ ਹਨ ਬਿਲਕੁਲ ਸਹੀ ਹੈ, ਕਿਉਂਕਿ ਅਗਰ ਤੁਸੀਂ ਕਈ ਜਿਹੜੇ 1962 ਦੇ ਵਿੱਚ ਇੱਥੇ ਸਨ ਉਹਨਾਂ ਨੂੰ ਪੁੱਛੋ ਵੀ ਤਾਂ ਦੱਸਦੇ ਹੁੰਦੇ ਸੀ ਕਿ ਕਾਫੀ ਸਨੋਅ ਪਈ ਸੀ 1962 ਦੇ ਵਿੱਚ। ਸਨੋਅ ਜਦੋਂ ਪੈਂਦੀ ਆ ਉਦੋਂ ਕੋਈ ਠੰਡ ਵਗੈਰਾ ਨਹੀਂ ਹੁੰਦੀ, ਠੰਡ ਹੁੰਦੀ ਆ ਜਦੋਂ ਸਨੋਅ ਪੈ ਕੇ ਔਰ ਉਹਦੇ ਉੱਤੇ ਜਦੋਂ ਕੋਰਾ ਪੈ ਜਾਂਦਾ, ਜੰਮ ਜਾਂਦੀ ਆ,
ਜਾਂ ਫਿਰ ਫਰੀਜ਼ ਹੋ ਜਾਂਦੀ ਪ੍ਰੋਬਲਮ ਉਦੋਂ ਆਉਂਦੀ ਆ। ਅਤੇ ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਹਨ, ਵੈਲਕਮ ਹੈ ਜੀ ਤੁਹਾਡਾ, ਤੁਸੀਂ ਕੌਣ ਬੋਲ ਰਹੇ ਹੋ ਔਰ ਕਿੱਥੋਂ ਬੋਲ ਰਹੇ ਹੋ? ਭਵਰਾ ਸਾਹਿਬ, ਮੈਂ ਗੁਰਦੇਵ ਸਿੰਘ ਭੁਗਲ ਬੋਲ ਰਿਹਾ। ਜੀ ਜੀ, ਵੈਲਕਮ ਜੀ ਅਗੇਨ। ਇੱਕ ਦੋ ਮਿੰਟ ਮੈਂ ਐਕਸਟਰਾ ਫਿਰ ਦੂਸਰੀ ਵਾਰੀ ਮੰਗੇ ਆ, ਉਹਨੇ ਮੈਨੂੰ ਦਿੱਤੇ, ਬਹੁਤ ਧੰਨਵਾਦ ਉਹਨਾਂ ਦਾ। ਭਵਰਾ ਸਾਹਿਬ, ਮੈਂ ਬੇਨਤੀ ਕਰਨੀ ਚਾਹੁੰਦਾ, ਇੱਕ ਭਾਈ ਸਾਹਿਬ ਜਿਹੜੇ ਆਏ ਸੀ ਨਾ, ਹਾਂਜੀ, ਤੇ ਮੈਂ ਉਹਨਾਂ ਦੇ ਵਿਚਾਰਾਂ ਦੀ ਪ੍ਰੋੜਤਾ ਕਰਦਾ, ਜੋ ਕਹਿ ਕੇ ਗਏ ਨੇ 100% ਰਾਈਟ, ਮੈਂ ਉਹਨਾਂ ਦੇ ਨਾਲ ਖੜਾ। ਉਹ ਇਹ ਕਹਿ ਕੇ ਗਏ ਨੇ ਵੀ ਟੂ ਦੀ ਪੁਆਇੰਟ ਗੱਲ ਕਰਨੀ ਚਾਹੀਦੀ ਆ, ਬਿਲਕੁਲ, ਜਿਹੜਾ ਵਿਸ਼ਾ ਰੱਖਿਆ ਹੋਵੇ ਉਹ ਤੇ ਗੱਲ ਕਰਨੀ ਚਾਹੀਦੀ ਆ। ਜਿੱਥੇ ਕਵੀ ਦੇ ਰਹੋ ਉੱਥੇ ਕਵਿਤਾ ਪੜ੍ਹੋ, ਜਿੱਥੇ ਖਬਰਾਂ ਦੇੜੀਆਂ ਖਬਰਾਂ ਦੇ ਹੋ, ਠੀਕ ਹੈ, ਤੇ ਉਹ ਪ੍ਰੋਗਰਾਮ ਸਾਰਾ ਖਰਾਬ ਹੋ ਜਾਂਦਾ। ਬਿਲਕੁਲ ਜੀ, ਹਾਂਜੀ, ਇਹ ਸੁਨਹਿਰੀ ਯਾਦਾਂ ਆ। ਜੇ ਤੁਹਾਡੇ ਕੋਲ ਸੁਨਹਿਰੀ ਯਾਦ ਨਹੀਂ ਹੈ, ਸੁਨਹਿਰੀ ਯਾਦ ਤੁਸੀਂ ਜੇ ਹੈਗੀ ਵੀ ਨਹੀਂ ਤੁਸੀਂ ਸ਼ੇਅਰ ਕਰਨੀ, ਤਾਂ ਤੁਸੀਂ ਟਾਈਮ ਕਿਉਂ ਖਰਾਬ ਕਰਦੇ? ਟਾਈਮ ਕਿਉਂ ਖਰਾਬ ਕਰਦੇ? ਬਿਲਕੁਲ ਜੀ, ਹਾਂਜੀ। ਬੰਗਲਾਦੇਸ਼ ਕੀ ਹੋਇਆ, ਕਦੋਂ ਬਣਿਆ, ਪਾਕਿਸਤਾਨ ਕਦੋਂ ਬਣਿਆ, ਜਿਹੜੇ ਸੁਣਦੇ ਆ ਉਹ ਧਾਰਾਂ ਲੈਣੀਆਂ ਉਹਨਾਂ ਨੇ? ਨਹੀਂ, ਬਿਲਕੁਲ ਜੀ, ਸਹੀ ਗੱਲ ਤੁਹਾਡੀ। ਖਬਰਾਂ ਸੁਣ ਕੇ ਪ੍ਰੋਗਰਾਮ ਤਾਂ ਹੋ ਰਹੀ ਆ, ਹਾਂਜੀ ਹਾਂਜੀ, ਤੇ ਇਸ ਕਰਕੇ ਮੈਂ ਉਹ ਭਾਈ ਸਾਹਿਬ ਦੀ ਪ੍ਰੋੜਤਾ ਕਰਦਾ ਵੀ ਟੂ ਦੀ ਪੁਆਇੰਟ ਗੱਲ ਕਰਨੀ ਚਾਹੀਦੀ ਆ। ਬਿਲਕੁਲ ਜੀ, ਬਿਲਕੁਲ। ਦੋ ਭਾਈ ਸਾਹਿਬ ਬੋਲ ਕੇ ਗਏ ਨੇ, ਹੋਰ ਹੀ ਖਬਰਾਂ ਦਿੰਦੇ ਰਹੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਪਿਆਰ ਦੇ ਨਾਲ, ਮੈਂ ਕੋਈ ਉਹਨਾਂ ਦੇ ਨਾਲ ਖਿਲਾਫ ਨਹੀਂ ਹੈ, ਬੇਨਤੀ ਕਰਦਾ ਬੜੇ ਪਿਆਰ ਨਾਲ ਭੇਜੇ ਉਹਨਾਂ ਨੇ ਕੋਈ ਸੁਨਹਿਰੀ ਯਾਦ ਸੁਣਾਉਣੀ ਦੀ, ਦੇ ਆਰ ਮੋਸਟ ਵੈਲਕਮ। ਥੈਂਕ ਯੂ, ਹਾਂਜੀ, ਉਹ ਹੋਣੀ ਚਾਹੀਦੀ, ਨਾ ਕਿ ਖਬਰਾਂ ਲੈ ਕੇ ਬਹਿ ਜਾਓ ਆਉਂਦੇ, ਇਹ ਉਹ ਠੀਕ ਨਹੀਂ ਹੈ। ਇਹਨੂੰ ਪੰਜਾਬੀ 'ਚ ਕਹਿੰਦੇ ਵੀ ਛੱਡਿਆ ਮੱਝ ਥੱਲੇ ਜਾ ਵੜਿਆ ਝੋਟੇ ਥੱਲੇ, ਇਹ ਪੰਜਾਬੀ 'ਚ ਇੱਦਾਂ ਕਹੀਦਾ ਫੇ, ਬਿਲਕੁਲ, ਜਿਹੜੀ ਗੱਲ ਕਰਨੀ ਉਹ ਕਰਦੇ ਨੇ, ਹੋਰੇ ਕਰੀ ਜਾਂਦੇ, ਉਹਨੂੰ ਇੱਦਾਂ ਪੰਜਾਬੀ 'ਚ ਕਹਿ ਲਈਏ, ਇਹ ਮੁਹਾਵਰਾ ਸੀਗਾ, ਤੇ ਇੱਦਾਂ ਨਹੀਂ ਕਰਨੀ ਚਾਹੀਦੀ। ਮੈਂ ਪਵਰਾ ਸਾਹਿਬ, ਮੈਨੂੰ ਯਾਦ ਹੋਇਆ ਇੱਕ ਅਮੈਰੀਕਨ ਰੇਡੀਓ ਹੁੰਦਾ ਸੀ, ਤੇ ਉੱਥੇ ਅਸੀਂ ਰੈਗੂਲਰ ਜਾਂਦੇ ਸੀ, ਮੈਂ ਤੇ ਸਾਡੇ ਮਿੱਤਰ ਬਰਿਆਰ ਸਿੰਘ ਰੰਧਾਵਾ ਸਾਹਿਬ ਰੈਸਟਰ ਵਾਲੇ, ਹਾਂਜੀ, ਉੱਥੇ ਉਹਨਾਂ ਦੇ ਪ੍ਰੋਗਰਾਮ 'ਚ ਇੰਨਾ ਸ਼ਾਨਦਾਰ ਪ੍ਰੋਗਰਾਮ ਹੁੰਦਾ ਸੀ, ਉੱਥੇ ਵੀ ਇੱਕ ਬੰਦਾ ਸੀਗਾ ਤੇ ਉਹ ਹੋਰੇ ਕੁਛ ਲੈ ਕੇ ਬਹਿ ਜਾਂਦਾ ਸੀਗਾ, ਗੱਲ ਕੋ ਹੋਰ ਹੁਣ ਉਹ ਸ਼ੁਰੂ ਇੱਥੋਂ ਕਰਦਾ ਸੀ, ਰਾਮ ਕੌਣ ਸੀ, ਸ਼ਾਮ ਕੌਣ ਸੀ, ਗਿਆਨ ਕੌਣ ਸੀ, ਧਿਆਨ ਕੌਣ ਸੀ, ਉਹ ਵਿਚਾਰਾ ਹੱਥ ਜੋੜ ਕੇ ਬਹਿ ਜਾਂਦਾ ਸੀਗਾ। ਮੈਨੂੰ ਨਾਂ ਵੀ ਚੇਤੇ ਆ, ਹਰਵਿੰਦਰ ਸਿੰਘ ਰਿਆੜ, ਉਹ ਕਹਿੰਦਾ ਯਾਰ ਹੱਥ ਜੋੜਦੇ, ਉਹਨੇ ਕਈ ਵਾਰੀ ਕਿਹਾ ਵੀ ਭਾਈ ਸਾਹਿਬ ਮੇਰਾ ਯਾਰ ਤੂੰ ਨਾ ਟਾਈਮ ਖਰਾਬ ਕਰਿਆ ਕਰ, ਮੇਰਾ ਪ੍ਰੋਗਰਾਮ ਨਾ ਖਰਾਬ ਕਰਿਆ ਕਰ, ਨਾ ਆਇਆ ਕਰ ਯਾਰ। ਤੇ ਉਹ ਵਿਚਾਰਾ ਪੂਰਾ ਹੋ ਗਿਆ, ਅਸੀਂ ਉਹਨੂੰ ਬਹੁਤ ਮਿਸ ਕਰਦੇ ਹਾਂ, ਉਹ ਪ੍ਰੈਜੈਂਟਰ ਸੀਗਾ ਟੌਪ ਕਲਾਸ ਨੰਬਰ 1। ਹਾਂਜੀ ਹਾਂਜੀ ਹਾਂਜੀ, ਬਿਲਕੁਲ। ਜੇ ਮੈਂ ਕਹਿੰਦਾ ਹੁੰਦਾ ਸੀ ਵੀ ਜੇ ਕਿਸੇ ਨੇ ਪੰਜਾਬੀ ਸਿੱਖਣੀ ਆ ਤੇ ਰਿਆੜ ਸਾਹਿਬ ਨੂੰ ਸੁਣਿਆ ਕਰੋ, ਉਹਨੂੰ ਸੁਣਿਆ ਕਰੋ, ਬਿਲਕੁਲ ਜੀ, ਸਹੀ ਗੱਲ ਤੁਹਾਡੀ। ਸੋਹਣੀ ਪੰਜਾਬੀ ਦੀ ਪਕੜ ਜਿਹਦਾ ਰਹੇ ਰੱਬ ਦਾ ਨਾਮ, ਜੀ ਜੀ, ਗ੍ਰਾਮੈਟੀਕਲੀ ਵਿਆਕਰਨ ਤੌਰ ਤੇ ਐਨ ਕਰੈਕਟ, ਐਨੀ ਸੋਹਣੀ ਪੰਜਾਬੀ, ਅਸੀਂ ਸਾਡੀਆਂ ਯਾਦਾਂ 'ਚੋਂ ਨਹੀਂ ਜਾਂਦਾ ਵਿਚਾਰਾ, ਜੀ ਜੀ। ਤੇ ਇਸ ਕਰਕੇ ਮੈਂ ਭਾਈ ਸਾਹਿਬ ਜਿਹੜੇ ਖਬਰਾਂ ਦਿੰਦੇ ਉਹਨਾਂ ਨੂੰ ਬੇਨਤੀ ਕਰਦਾ ਪਿਆਰ ਦੇ ਨਾਲ ਤੇ ਯਾਰ ਸੁਨਹਿਰੀ ਯਾਦਾਂ, ਸੁਨਹਿਰੀ ਯਾਦ ਸੁਣਾਇਆ ਕਰੋ, ਬਿਲਕੁਲ ਠੀਕ ਹੈ ਜੀ। ਖਬਰਾਂ ਦੇ ਕੀ ਲੈਣਾ, ਸਾਰਾ ਦਿਨ ਖਬਰਾਂ ਹੀ ਸੁਣਦੇ ਘਰ ਬੈਠੇ ਅਸੀਂ, ਹਾਂਜੀ ਹਾਂਜੀ। ਤੇ ਬਸ ਮਹਾਰਾਜ ਸਾਹਿਬ ਇੰਨੀ ਕਿ ਮੈਨੂੰ ਮਾਫ਼ ਕਰਨਾ ਜੇ ਕਿਸੇ ਦੇ ਦਿਲੋਂ ਗੱਲ ਨਾ ਚੰਗੀ ਲੱਗੀ ਹੋਵੇ ਤੇ ਮੈਂ ਖਿਮਾ ਦਾ ਜਾਚਕ ਹਾਂ, ਤੇ ਮੈਂ ਤਾਂ ਪਿਆਰ ਨਾਲ ਬੇਨਤੀ ਕੀਤੀ ਆ। ਨਹੀਂ ਗੁਰਦੇਵ ਵੀਰ ਜੀ, ਥੈਂਕ ਯੂ, ਇਹ ਗੱਲ ਮੈਂ ਕਹਿਣੀ ਸੀ, ਤੁਸੀਂ ਵੀ ਕਹਿ ਦਿੱਤੀ ਆ ਨਾਲ, ਠੀਕ ਆ, ਓਕੇ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ। ਅਤੇ ਹਾਂ ਵੀਰੋ, ਭੈਣੋ, ਦੋਸਤੋ ਔਰ ਭਰਾਵੋ, ਗੱਲ ਇੱਦਾਂ ਕਿ ਇਹ ਪ੍ਰੋਗਰਾਮ ਦੇ ਵਿੱਚ ਕਾਫੀ ਇੰਟਰਪਸ਼ਨ ਹੋ ਜਾਂਦੀ ਜੋ ਤੁਸੀਂ ਆਪਣੀਆਂ ਖਬਰਾਂ ਸੁਣਾਉਣੀ ਸ਼ੁਰੂ ਕਰ ਦਿੰਦੇ ਹਾਂ, ਅਤੇ ਉਹ ਪ੍ਰੋਗਰਾਮ ਹੋਰ ਹੁੰਦੇ ਹਨ, ਉਹਨਾਂ ਦੇ ਵਿੱਚ ਤੁਸੀਂ ਸ਼ਿਰਕਤ ਕਰਿਆ ਕਰੋ। ਇਹਦੇ ਵਿੱਚੋਂ ਕੁਝ ਸੁਣਾਉਣੀ ਹੋਵੇ ਤਾਂ ਆਪਣੀ ਸੁਨਹਿਰੀ ਯਾਦ ਹੀ ਸੁਣਾਇਆ ਕਰੋ, ਅਤੇ ਇਹ ਮੇਰੇ ਵੱਲੋਂ ਵੀ ਤੁਹਾਡੇ ਮੂਹਰੇ ਹੱਥ ਜੋੜ ਕੇ ਗੁਜ਼ਾਰਿਸ਼ ਹੈ ਸਾਰਿਆਂ ਵੱਲ। ਅਤੇ ਜੋ ਸੁਨਹਿਰੀ ਯਾਦਾਂ ਹਨ, ਅਤੇ ਜਦੋਂ ਮੈਂ ਅੱਗੇ ਪਹਿਲਾਂ ਇਹ ਕਾਲਰ ਦੇ ਆਉਣ ਤੋਂ ਪਹਿਲਾਂ ਗੱਲਬਾਤ ਕਰ ਰਿਹਾ ਸੀਗਾ, ਉਹ ਸੀਗੀ ਆਡਾਂ ਦੇ ਵਿੱਚ ਖੂਹ ਦਾ ਪਾਣੀ ਜਦੋਂ ਵਗਦਾ ਹੁੰਦਾ ਸੀਗਾ, ਅਤੇ ਉਹਦੇ ਵਿੱਚੋਂ ਜੋ ਨਿੱਘਾ ਜਿਹਾ ਪਾਣੀ ਹੁੰਦਾ ਸੀਗਾ, ਤੁਹਾਨੂੰ ਪਤਾ ਹੀ ਹੈ ਕਿ ਜਦੋਂ ਥੋੜ੍ਹਾ ਚਿਰ ਅੱਧਾ ਪੌਣਾ ਘੰਟਾ ਖੂਹ ਵਗ ਜਾਂਦਾ, ਅਤੇ ਉਦੋਂ ਥੱਲਿਓਂ ਫਿਰ ਥੋੜ੍ਹਾ ਜਿਹਾ ਨਿੱਘਾ ਨਿੱਘਾ ਪਾਣੀ ਆਉਣਾ ਸ਼ੁਰੂ ਹੋ ਜਾਂਦਾ, ਅਤੇ ਜਦੋਂ ਉਹ ਆਡਾਂ ਦੇ ਵਿੱਚ ਦੀ ਜਾਂਦਾ ਹੈ ਤਾਂ ਉਹਦੇ ਵਿੱਚੋਂ ਇੱਦਾਂ ਲੱਗਦੀ ਜਿੱਦਾਂ ਭਾਫ਼ ਨਿਕਲਦੀ ਹੁੰਦੀ ਹੈ, ਅਤੇ ਉਹ ਹਾਲੇ ਤੱਕ ਵੀ ਮੈਨੂੰ ਕਿਸੇ ਵੇਲੇ ਯਾਦ ਆ ਕਿ ਉਹ ਕੀ ਨਜ਼ਾਰਾ ਹੁੰਦਾ ਸੀਗਾ। ਅਤੇ ਜਦੋਂ ਕਿਆਰਿਆਂ ਦੇ ਵਿੱਚ ਵੀ ਪਾਣੀ ਹੁੰਦਾ ਸੀਗਾ, ਜਦੋਂ ਭਰੇ ਹੋਏ ਹੁੰਦੇ ਸੀ, ਉਹਨਾਂ ਦੇ ਵਿੱਚੋਂ ਵੀ ਥੋੜ੍ਹੀ ਬਹੁਤੀ ਇੱਦਾਂ ਭਾਫ਼ ਜੀ ਨਿਕਲਦੀ ਦਿਸਦੀ ਹੁੰਦੀ ਸੀ ਥੋੜ੍ਹੀ ਬਹੁਤੀ, ਅਤੇ ਬੜਾ ਅੱਛਾ ਲੱਗਦਾ ਸੀਗਾ। ਔਰ ਇੱਕ ਚੀਜ਼ ਮੈਂ ਹੋਰ ਦੱਸਦਾ ਜਾਵਾਂ ਕਿ ਮੈਂ ਵੀ ਥੋੜ੍ਹਾ ਚਿਰ ਉੱਥੇ ਕਿਆਰੇ ਕੂਰੇ, ਸ਼ੌਂਕ ਨਾਲ ਹੀ ਅਸੀਂ ਵਾਹ ਤਾਂ ਨਹੀਂ ਸੀ ਕਰਦੇ, ਮੋੜਨ ਦਾ ਸਾਨੂੰ ਚਾਅ ਸੀਗਾ, ਅਤੇ ਕਹਿਣਾ ਚਲ ਮੈਂ ਕਿਆਰਾ ਮੋੜ ਕੇ ਆਉਣਾ, ਇਹ ਨੋਵਲਟੀ ਹੁੰਦੀ ਸੀਗੀ। ਅਤੇ ਉਹ ਤੁਹਾਡੇ ਜਦੋਂ ਕਿਆਰਾ ਮੋੜਦੇ ਆ ਅਤੇ ਤੁਹਾਡੇ ਮਤਲਬ ਪੈਰ ਕਿਸੇ ਵੇਲੇ ਪਾਣੀ ਵਿੱਚ ਵੀ ਹੁੰਦੇ, ਪੈਰਾਂ 'ਤੇ ਪਾਣੀ ਵੀ ਪੈ ਜਾਂਦਾ, ਅਤੇ ਉਦੋਂ ਤੁਹਾਡੇ ਪੈਰ ਨੰਗੇ ਹੁੰਦੇ, ਅਤੇ ਜਦੋਂ ਉਹ ਪਾਣੀ ਪੈਂਦਾ ਉੱਤੇ ਕਿਸੇ ਵੇਲੇ ਨਿੱਘਾ ਨਿੱਘਾ,
तो बड़ा अच्छा लगता, थोड़े पैर गर्म हो जाते हैं। ऐसी मेरी सुनहरी याद, अगर थोड़े को भी हो पाँच छः मिनट साले अपने को आओ और जरूर आके अपनी कोई ना कोई सुनहरी याद साडे नाल सांझी करो। और इस नाल नाल क्योंकि फेस्टिव सीजन है तो हरेक ने थोड़ी बहुत ही जो पार्टियां होंदियां तो आप लोग जो जाने तो जड़े कई ड्रिंक के शौकीन होंदे हैं वह भी पी पू लेंदे हैं। तो उन्हां वीरां भैणां भरावां अगे गुजारिश है कि जे अगर तुसीं किते फेस्टिव सीजन दे विच गए हैं किसी पार्टी ते जां किसी दे घर गए हैं तो अगर जे किते तो थोड़ा बहुत ड्रिंक किया तो अपनी गड्डी चलाउण तो बचो क्योंकि इन्हां दिनां विच एक्सीडेंट्स इन्ने हुंदे आ ते इस तों आपां नूं रिफ्रेन होना चाहिए। हाँ जिन्हें पीती हुई होंगी है जिहड़ा गड्डी चलाउंदा अगर एक्सीडेंट उहदा हुंदा उहनूं तां जो नुकसान हुंदा हुंदा ही आ वी जिहड़े निहत्थां दा जो कि जिन्हां दा कोई कसूर भी नहीं हुंदा जिन्हां दे विच तुहाडी गड्डी वजदी आ उन्हों का भी काफ़ी किसी वेले जानी नुकसान भी हो जाता है। तो चलो कुछ पांच मिनट रहिंदे हन और साडा स्टूडियो का नंबर है 03-00-770-2246 है तो इस आके एक या दो कॉलरस आप होर ले सकते हाँ क्योंकि जो अपना जो गलबात है वह शोर्ट रखन। तो ये मैं अगे भी पहला भी मैनशन किया तो मेरा ख्याल जो तुम शॉपिंग सेंटर हूँ जाने तो पुराने समयों के उत्थे कोई ना कोई कैरल्स सुनाउण लई किसी वेले बच्चे हुंदे सी स्कूल दे किसी वेले सियाणे हुंदे सी ते अपने जो फादर क्रिसमस का भी टेंट लगा होया हुंदा सी ते ओ भी हुण थोड़े घट ही तुहानू दिसदे हन क्योंकि मैं आप खुद नोटिस किया जदों किते बाहर अज दुपहरे भी मैं शॉपिंग सेंटर दे विच गया सीगा तो मैनू तो किसी भी स्टोर दे विच कोई कैरल्स नहीं सुनिया जो कि बंदा सोचता है कि दो हफ्तों तो भी घट टाइम हैगा अपना क्रिसमस का तो हाले तक उन्होंने शुरू नहीं किए। यह जिस तरह समा बदलता जाता लोगों के एटीट्यूड भी उस तरह ही बदल जाते हैं। तो आप मैं तो आदि हाँ क्योंकि जदों अगे पहला आईदा सीगा तो अपने स्टोरों के जिस तरह के बड़े बड़े स्टोर हैं डेपोज हैं उन्होंने खुशी का माहौल होंदा सीगा डेकोरेशन लाई हुई होंदी सी हुण थोड़ी बहुत डेकोरेशन लगी है पर वह सारी नाउमात्री डेकोरेशन है। तो इस नाल नाल सानू इस मूड दे विच आ जाना चाहिए कि हुण फेस्टिव सीजन है। हाँ चलो मैनू पता है कि अपने जो सिख कौम है इन्हां वास्ते जो साढ़े वास्ते जो ये दिसंबर का महीना है वो बड़ा सोग भरिया महीना है तो उस वाल भी अपना ध्यान रखना। पर जिस होस्ट कम्यूनिटी के आप रहने उन्होंने दिनों सदन भी मना का आप यतन करना क्योंकि जब वो अपने सारे दिनों सदन के शामिल होंगे तो साडा भी फर्ज बनता है कि उन्होंने जो क्रिसमस है वो शामिल हो क्योंकि पिछे तो देखा होना सुनिया होना और तुम इनवॉल्व भी होने हैं कई जो दिवाली के प्रोग्राम सन दशहरे के प्रोग्राम सन होर भी जो कोई प्रोग्राम आते अपने विसाखी के प्रोग्राम होंगे तो उन्होंने भी ये लोग काफ़ी जो होस्ट कम्यूनिटी है वह इनवॉल्व होंगी है। तो सानू भी इन दे जिहड़े सारे शोज होंगे प्रोग्राम्स होंगे जो फेस्टिव सीजन के होंगे उन्होंने जरूर हिस्सा लेना चाहिए है। तो इन्ना कुछ ये मेरी अपनी सोच है तो ये ना कांशी टीवी की कोई इनपुट है ये सिर्फ मेरी अपनी सोच है। तो चलो मेरा ख्याल हूँ टाइम तो नहीं होना कोई एक कॉल लैन का पर यह मैं जरूर कहता जावा कि जिस तरह अगे लोगों हुंदा सीगा भी जेडे ओल्ड एज रेजिडेंट्स है सीनियर सिटीजनस है उन्होंने भी पता सुर लेंदे हुंदे सी सारे क्योंकि हुण थोड़ा बहुत दूर हो गए हैं और अपनियां फैमिलीज़ दे विच भी इदां ही हो रहा है। नहीं तो अगे बजुर्ग भी बच्चों के नाल रहिंदे सन ते अजकल जो बच्चे का विआह हो जाता तो पहला ही उन्होंने चाहे अरेंज किया होया हुंदा तो चाहे बाद दे विच थोड़े चिर बाद ही वह अपने मूव हो जाते हैं जुदे। पर जरूर इन फेस्टिव दिनों दे विच
जिद्दां भी होवे अपने बजुर्गों नूं जा के जरूर मिलो। मैं तो यह नहीं कहिंदा कि क्रिसमस वाले दिन ही जां एक दो दिन पहलां, यह तुहाडे ज़हन दे विच हमेशा ही होना चाहिए है कि जिन्हां ने सानूं जन्म दिता पाल पोस के एडे वड्डे कीते हन उन्हां दी लुक आफ्टर साडा कहण दा और लुक आफ्टर करन दा साडा मोरल ड्यूटी है, फर्ज है। तो पता लोगों को उदों लगता है जदों के माँ बाप जां तुहाडे बजुर्ग इस दुनिया नूं छड के चले जाते हैं, तो फिर उन्हां बारे कुछ इन्ना जो अफसोस करन दा जां कुछ उहदा कोई मकसद नहीं हुंदा। जिन्ना चिर तुसीं किसी नूं कहना होवे आई लव यू भी कहना होवे अपने माँ बाप नूं, तो जदों जिंदे हन उन्हां नूं कोई बाद दे विच कहण दी कोई जरूरत नहीं कि मैं अपने माँ नूं अपने बाप नूं बहुत प्यार करता सीगा। वह सुनना चाहते हैं हुण जदों जिंदे हन। तो चलो इन्ना कि टाइम हुण अपना 25 सैकेंड रहिंदे हन, तो छेती ही इन्हां 25 सैकेंड दे विच मैं तुहाडा सारयां दा शुक्रिया कह के तुहाडे कोलों छुट्टी लै लैणी है। ਤਾਂ ਆਪੋ ਆਪਣਾ ਰੱਖਣਾ ਖਿਆਲ, ਅਗਰ ਹੋ ਸਕੇ ਤਾਂ ਕਿਸੇ ਆਂਢੀ ਗੁਆਂਢੀ ਦਾ ਵੀ ਖਿਆਲ ਰੱਖਣਾ, ਬਜ਼ੁਰਗਾਂ ਦਾ ਵੀ ਖਿਆਲ ਰੱਖਣਾ। ਅਤੇ ਮੈਨੂੰ ਦਿਓ ਇਜਾਜ਼ਤ ਅਗਲੇ ਹਫ਼ਤੇ ਫਿਰ ਤੁਹਾਡੀ ਸੇਵਾ 'ਚ ਇਸੇ ਤਰ੍ਹਾਂ ਹੀ ਅਗਲਾ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।